परम सत्कार्यो गुरु साध सिंह जी, आप जी देख रहे हो। हाँ जी। संत बाबा प्रीतम दास मेमोरियल चैरिटेबल हॉस्पिटल पिंड रायपुर सूरतपुर विखे जो संगत एड वालों अखां दा फ्री कैंप लगाया गया, गुरु पातशाह जी की कृपा दे नाल अज दूसरी बार सारे मरीजा नूं असीं जिन्हां दी अखां बन गईआं, जिन्हां नूं रोगी का प्रभ खंडो रोग, दुखी का मटावो प्रभ सोग, नेत्र प्रकाश किया गुरुदेव, गुरु पातशाह जी ने रोशनी बख्शी कीती आ, और सेवक को सेवावान होई आई, हुक्म बूझ परमगत पाई। गुरु पातशाह जी की कृपा दे नाल साडी टीम जो है संत बाबा प्रीतम दास हॉस्पिटल दी और ओकलस सारी ही टीम ने बड़ी लगन दे नाल, बड़ी मेहनत दे नाल और बड़ी मेहनत करके जो जेड़े अखां दे करके परेशान सीगा उन्हां दे लैंस पाए आ, मेडिकल कीता और मेडिकल पूरन करके उस तों बाद ही इन्हां दे लैंस पाए गए आ, और लेंस बहुत वधिया पाए गए आ, किसी नूं कोई शिकायत नहीं और किसी दी अखां दे विच लाली नहीं, ना पानी आ रहा और ना ही किसी किस्म का कोई शिकायत है। अज गुरु पातशाह जी की कृपा दे नाल इह सारा कुछ हो रहा। तो जिन्हां विदेशां विच संगतां बैठियां और इंग्लैंड विच यूरोप विच देशां विदेशां दीआं संगतां दी किरत कमाई दे नाल इह जो कैंप लगदे आ साडे इस हॉस्पिटल विच, कोई साल दे विच चार पंज कैंप लगदे आ और बाहर भी कैंप लगाई दे आ, तो यह सारी ही कृपा है साध संगत की। तो उन्होंने परिणाम थोड़े सामने आ, जो इन्हों की किरत कमाई विचों एक एक पैनी एक एक पैसा आया वह सारा इन्हों मरीजा ते लगाया गया, और मरीजा को पुछ सकते साडे को पैसा तो नहीं किसी ने लिया कोई, तो अपना कोई कोई परेशानी तो नहीं हुई थानू, इतो कोई सेवादार तो नहीं थानू कोई पैसे मंगे जा होर, तो किसी ने भी कोई पैसा नहीं लिया ना ही दिता ना अस लैना ही आ, क्योंकि यह मालक की कृपा के नाल कुंभ लग रहा, ये मालक की कृपा दे नाल सारा कुछ हो रहा। तो अज इन्हां मरीजां नूं इलाके भर दीआं संगतां ने जिन्हां ने आके इस कैंप दे विच भाग लिया उन्हां दीआं अखां दे विच रोशनी आई आ। असीं मालक दे चरणां च अरदास करदे आ कि सारिआं नूं ही जे जीवन दित्ता शरीर आराधे मोको विचार देहू, गुरु पातशाह जी कहिंदे जे सानूं शरीर दित्ता ते फिर तंदरुस्ती भी नाल दिओ, ते जिन जीओ दिआ सो रिज कमरावे, जे परमात्मा ने सानूं जीवन दित्ता नाल सारा कुछ दित्ता, इस करके असीं उहदा धन्नवाद करदे आं। और सारिआं नूं ही इह बेनती आ कि अपने घर जाके महाराज दे चरणां च पाठ सिमरन करके अरदास करो उहनां लई जिन्हां ने तुहाडे लई सोको विसरे जिन सब कुछ दिया, सोको विसरे जिन जीवन जीआ, जिन तुहानूं तंदरुस्ती दित्ती आ और इदां दे डॉक्टर साहब और रब वर्गे तुहानूं दित्ते आ, सानूं रोशनी मिली आ, कोई किसे नूं तकलीफ नहीं। बड़ी खुशी होई जिस वेले कल असीं आपरेशन कीता, अजे मरीज बाद च अंदर गए आ, तो उस वेले फटाफट आने बाद शुरू हो गए मिनटा के विच ही, क्योंकि तीन मिनट लगते आपरेशन करने, आप डरते रहते आपरेशन कराइए कि ना कराइए, अगे सगा अगे सुइया ला के ते कई कुछ करके फिर आपरेशन हों, हूं तो लेजर के नाल ही सारा कुछ कर देंगे तो कोई परेशानी नहीं होंगी। तो अज मालक की कृपा के नाल साडे को बीबी जी कहड़े पिंडो आए, बीबी जी तुसी कहड़े पिंडो आए, कितो आए तुसी? हसार तो सवाल तो आए, सवाल तो हां जी थानू सुनदा नहीं, उच्चा सुनदा। अच्छा चलो असि उच्ची बोलांगे थोड़ा नाम, थोड़ा नाम की आ? राणो। केड़े पिंडो आए तुसी? हसार तो। अच्छा सवाल तो आया, की तकलीफ है थानू, किस करके आए तुसी इत्थे? अखां दा, अखां हुण दिसदा थानू? हां जी दिसदा। ते पहला? पहला नहीं दिसदा सी। किन्नी देर तो? चार महीने हो गए। चार महीने तो कुछ नहीं सी दिस रहा दोहां अखां दे विच ही? हां जी। और अज एक अख थोड़ी बन गई है, किन्नी लाइट है दसो, थानू देख रहे सारे यूरोप दे विच बैठे इंग्लैंड? हां जी सारे देख रहे। हां नहीं किन्ने किन्नी दूर तक देखदे तुसी? दूर तक दे रहे। अच्छा दूर तक, मतलब थोड़ी पुरानी लाइट वापस आ गई ना? हां जी। हां इन्हां दी पुरानी लाइट जिन्नी सीगी ओह वापस आ गई आ, ते बहुत बहुत मुबारकां गुरु पातशाह दी कृपा दे नाल। दूसरे इक इस अख च देखदा? आह अख। अच्छा हुण देखो तां कित्थे गया, किन्ना क दीदा? दीदा नहीं नहीं दिसदा। अच्छा एदी दूसरी अख च भी नहीं दिस रहा, दोवीं अखां बंद हो गईआं सी मालक दी कृपा दे नाल, डॉक्टर साहिबां दे उहनां दे जतन दे नाल इन्हां दी लाइट आई, थानू सारिआं नूं देख रहे इस विच? हां जी सारे देख रहे। हां हुण सारे थानू दिस रहे, इधर भी कोई दिसदा? इधर हां जी इधर भी देख रहे। इह कौण है सारे? माईआं कि भाई साहब बैठे आ? हां माता बैठीआं उपर हो बैठे सारे, इधर भी सारे बैठे, ठीक है ना? हां जी। ते आ इहदे विच नहीं दिस रहा, इदां दा फिर इधर दिसूगा, जिदां दा इधर दिस रहा ना उदां दा इधर दिसेगा। हां जी। इह असीं दो चौं दिनां तक फिर असीं इहनां दा आपरेशन कर देणा, ते इहनां नूं पूरी लाइट परमात्मा ने पिछों जिहड़ी दित्ती आ ओह इहनां नूं मिल गई आ। ਤੇ ਹੁਣ ਤੁਸੀਂ ਕੀ ਕਰੋਗੇ, ਹੁਣ ਮਾਲਕ ਦੇ ਚਰਨਾਂ ਚ ਕਿਹੜੀ ਅਰਦਾਸ ਕਰੋਗੇ? ਕਿਹੜੇ ਕਰੋ ਮੈਂ?
ਪਹਿਲਾਂ ਤਾਂ ਡਾਕਟਰਾਂ ਲਈ ਅਰਦਾਸ ਕਰੋ ਕਿ ਉਹਨਾਂ ਨੇ ਬਹੁਤ ਵਧੀਆ ਤੁਹਾਡਾ ਟ੍ਰੀਟਮੈਂਟ ਕੀਤਾ, ਫਿਰ ਜਿਹੜੇ ਦਾਨੀ ਸੱਜਣਾ ਨੇ ਤੁਹਾਨੂੰ ਇਹ ਸਾਰਾ ਹੀ ਸੰਗਤ ਏਡ ਨੇ ਪੈਸੇ ਭੇਜ ਕੇ ਤੁਹਾਡੀ ਤੁਹਾਡਾ ਇਹ ਇੰਨੀ ਰੋਸ਼ਨੀ ਲਿਆਂਦੀ ਆ, ਉਹਨਾਂ ਦੇ ਜੀਵਨ ਵਿਚ ਵੀ ਰੋਸ਼ਨੀ ਆਵੇ, ਠੀਕ ਹੈ ਨਾ, ਉਹਨਾਂ ਦੇ ਘਰ ਦੇ ਵਿੱਚ ਸੁੱਖ ਸ਼ਾਂਤੀਆਂ ਵਰਤੇ ਪਰਮਾਤਮਾ। ਤੋ ਬੀਬੀ ਜੀ ਦਾ ਨਾਂ ਕੀ ਆ? ਹਾਂਜੀ ਰਾਣੋ, ਰਾਣੋ ਰਾਣੋ ਨੂੰ ਰਾਣੀ ਬਣਾਤਾ, ਇਹ ਭਿਖਾਰੀ ਬਣੀ ਹੋਈ ਸੀਗੀ, ਕਿਉਂਕਿ ਦੂਸਰਾ ਕੋਈ ਲੈ ਜਾਵੇ ਤੇ ਜਦੋਂ ਅੱਖਾਂ ਚਲੇ ਜਾਂਦੀਆਂ ਨਾ ਤੇ ਫਿਰ ਬੰਦਾ ਪਰਾਧੀਨ ਹੋ ਜਾਂਦਾ। ਅੱਜ ਪੰਜਾਂ ਮਹੀਨਿਆਂ ਬਾਅਦ ਸਾਰਾ ਕੁਝ ਦਿਸਿਆ, ਹੁਣ ਆਪਣੇ ਆਪ ਚੱਲ ਸਕਦੇ ਨਾ ਤੁਸੀਂ, ਹੁਣ ਆਪਣੇ ਆਪ ਤੁਰ ਸਕਦੇ ਆ? ਨਹੀਂ ਤੁਰ ਨਹੀਂ ਹੁੰਦਾ। ਅੱਛਾ, ਉਹ ਤੁਹਾਡੇ ਗੋਡਿਆਂ ਦੀ ਪ੍ਰੋਬਲਮ ਆ, ਅੱਖਾਂ ਦੀ ਤਾਂ ਨੀ ਕੋਈ? ਨਹੀਂ, ਅੱਖਾਂ ਨਹੀਂ। ਬਸ ਠੀਕ ਆ, ਇਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਆ, ਅੱਖਾਂ ਕਰਕੇ ਜਿੱਥੇ ਮਰਜ਼ੀ ਜਾ ਸਕਦੇ ਆ ਮਾਲਕ ਦੀ ਕਿਰਪਾ ਦੇ ਨਾਲ, ਕਿਉਂਕਿ ਜਿਸ ਪਰਮਾਤਮਾ ਨੇ ਸਾਨੂੰ ਜੀਵਨ ਦਿੱਤਾ ਤੇ ਫਿਰ ਚੰਗੀ ਜ਼ਿੰਦਗੀ ਜੀਣ ਵਾਸਤੇ ਵੀ ਸਾਨੂੰ ਸਾਰਾ ਕੁਝ ਪਰਮਾਤਮਾ ਦੇਵੇ। ਦੰਦ ਚਲੇ ਗਏ ਤੇ ਫਿਰ ਸਾਨੂੰ ਕੀ ਖਾਵਾਂਗੇ ਅਸੀਂ? ਦਾਣੇ ਨੀ ਚੱਬ ਸਕਦੇ, ਗੰਨੇ ਨੀ ਚੂਬ ਸਕਦੇ, ਗੁੜ ਨੀ ਖਾ ਸਕਦੇ, ਕਜੋਲ ਤਾਂ ਲਵਾਂਗੇ ਆਪਾਂ ਪਰ ਖਾ ਨੀ ਸਕਦੇ ਨਾ, ਤੇ ਅੱਖਾਂ ਜੇ ਸਾਡੀ ਅੱਖਾਂ ਚਲੇ ਗਈਆਂ ਤਾਂ ਕੁਛ ਵੀ ਨੀ ਦੇਖ ਸਕਦੇ। ਪ੍ਰਿਆ ਬੰਗਾ ਆ ਸਾਡੇ ਪੰਜਾਬ ਦੀ ਗਾਇਕ ਆ, ਦੇਖ ਸਕਦੇ ਇਹਨਾਂ ਨੂੰ ਕਦੇ? ਹਾਂ, ਪ੍ਰਿਆ ਬੰਗਾ ਪੰਜਾਬ ਦੀ, ਇਹ ਤੇਰਾ ਗੀਤ ਗਾ ਦੇਣਾ ਇਹਨਾਂ ਨੇ। ਹਾਂ, ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਮਾਲਕ ਦਾ ਤੇ ਗੁਰੂ ਪਾਤਸ਼ਾਹ। ਇਹ ਭੈਣਾ ਆ ਭੈਣਾ ਆ ਜਿਨ੍ਹਾਂ ਨੇ ਤੁਹਾਡੇ ਹੋਸਪਿਟਲ ਤੁਸੀਂ ਕਰਾਇਆ ਆਪਣੇ ਇਲਾਜ ਕਰਾਇਆ, ਇਹਨਾਂ ਨੇ ਹੋਸਪਿਟਲ ਬਣਾਇਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਸੰਗਤਾਂ ਨੇ ਇਸ ਕੈਂਪ ਦੇ ਵਿਚ ਆ ਕੇ ਸਾਨੂੰ ਸੇਵਾ ਦਿੱਤੀ ਆ। ਤੇ ਆਓ ਹੁਣ ਆਪਾਂ 2 ਮਿੰਟ ਲਈ ਤੁਸੀਂ ਫਿਰ ਜਿਹੜਾ ਸ਼ਬਦ ਕਹਿ ਦਿਓ, ਇੱਕ ਗੀਤ ਗਾ ਦਿਓ ਮਾੜਾ ਜਿਹਾ। ਮਾਤਾ ਪੰਜਾਂ ਕਿੰਨਾ 6 ਮਹੀਨਿਆਂ ਬਾਅਦ ਨਜ਼ਰ ਆਈ ਆ ਮਾਈ ਦੀ, ਉਹਦੀ ਖੁਸ਼ੀ ਚ ਇੱਕ ਗੀਤ ਗਾ ਦਿਓ। ਆਜੋ ਆਪਾਂ ਫਿਰ ਆਪਾਂ ਦੂਸਰਾ ਕੰਮ ਸ਼ੁਰੂ ਕਰੀਏ। ਹਾਂਜੀ, ਸੋ ਨਿਰਭੈ ਸਤਿਗੁਰ ਪ੍ਰੀਤਮ ਦਾਸ ਮਹਾਰਾਜ ਕੀ ਜੈ, ਕਿ ਆਏ ਦੁਖੀਆਂ ਗਰੀਬਾਂ ਲਈ ਉਹ ਆਸ ਬਣ ਕੇ, ਆਏ ਦੁਖੀਆਂ ਗਰੀਬਾਂ ਲਈ ਉਹ ਆਸ ਬਣ ਕੇ, ਡੇਰੇ ਬਾਬੇ ਜੋੜੇ ਲਾਏ ਪ੍ਰੀਤਮ ਦਾਸ ਬਣ ਕੇ। ਮਹਾਰਾਜ ਨਵੇਂ ਸ਼ਬਦ ਲਿਖਿਆ, ਡੇਰੇ ਬਾਬੇ ਜੋੜੇ ਲਾਏ ਪ੍ਰੀਤਮ ਦਾਸ ਬਣ ਕੇ। ਔਰ ਕਿਉਂਕਿ ਮੈਂ ਮਾਪਿਆਂ ਦੇ ਲਈ, ਮਾਂ ਪਿਓ ਦੇ ਲਈ ਇੱਕ ਰਚਨਾ ਮਹਾਰਾਜ ਜੀ ਦਾ ਹੁਕਮ ਹੋਇਆ ਆ, ਮੈਂ ਮਾਵਾਂ ਦੇ ਲਈ ਇੱਕ ਰਚਨਾ ਬੋਲਣਾ ਚਾਹੂੰਗੀ। ਸੋ ਸਾਰੀਆਂ ਸੰਗਤਾਂ ਬੀਬੀਆਂ ਦਾ, ਸਾਰੀਆਂ ਦਾ, ਜੇ ਠੀਕ ਠਾਕ ਆ ਤੁਸੀਂ? ਤੁਸੀਂ ਅੰਕਲ ਜੀ ਠੀਕ ਆ ਸਾਰੇ? ਸਾਡੀ ਸੇਵਾ ਚ ਕੋਈ ਕਮੀ ਤਾਂ ਨਹੀਂ ਰਹੀ? ਸੋ ਸੰਗਤ ਏਡ ਦਾ ਬਹੁਤ ਬਹੁਤ ਧੰਨਵਾਦ, ਬਾਬੇ ਜੋੜੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਔਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਔਰ ਮਾਵਾਂ ਦੇ ਲਈ ਇੱਕ ਰਚਨਾ ਜਿਹੜੀ ਆ, ਕਿਉਂਕਿ ਜਦੋਂ ਮਾਵਾਂ ਚਲੀਆਂ ਜਾਂਦੀਆਂ ਆ ਤਾਂ ਜਹਾਨ ਉੱਜੜ ਜਾਂਦਾ ਆ ਸਾਰਿਆਂ ਦਾ, ਜੇ ਬਾਪ ਚਲੇ ਜਾਂਦੇ ਆ ਤਾਂ ਵੀ ਸਿਰ ਤੋਂ ਸਾਇਆ ਉੱਠ ਜਾਵੇ। ਕਿ ਇੰਨੀਆਂ ਗੂੜੀਆਂ ਜਗ ਤੇ ਛਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਹੋ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਹੋ ਮੰਦਾ ਬੋਲ ਜੇ ਨਿਕਲੇ ਮਾਵਾਂ ਰੋਕਦੀਆਂ, ਚੰਗੀ ਮਾੜੀ ਥਾਂ ਤੋਂ ਮਾਵਾਂ ਟੋਕਦੀਆਂ, ਹੋ ਮੰਦਾ ਬੋਲ ਜੇ ਨਿਕਲੇ ਮਾਵਾਂ ਰੋਕਦੀਆਂ, ਚੰਗੀ ਮਾੜੀ ਥਾਂ ਤੋਂ ਮਾਵਾਂ ਟੋਕਦੀਆਂ, ਜਾਗੀ ਉੱਤੇ ਫਿਰ ਮਰਨੇ ਨੂੰ ਥਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਹੋ ਤੁਰ ਜਾਵਣ ਇੱਕ ਵਾਰ ਤੇ ਮਾਪੇ ਲੱਭਦੇ ਨਹੀਂ, ਹੋ ਕਮਈ ਕੇ ਆਖਾਂ ਦੋਸਤਾ ਜੇ ਤੂੰ ਕਰ ਜਾਵੀਂ, ਮਾਂ ਦੇ ਮਰਨੀ ਤੋਂ ਪਹਿਲਾਂ ਪਹਿਲਾਂ ਮਰ ਜਾਵੀਂ, ਹੋ ਜਾਗੀ ਉੱਤੇ ਫਿਰ ਮਰਨ ਨੂੰ ਥਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਪੇ ਲੱਭਦੇ ਨਹੀਂ, ਹੋ ਮਾਂ ਦਾ ਲੋਕੋ ਅੰਤ ਵਿਛੋੜਾ ਸਹਿਣਾ ਏ,
छोड़ा सेना आपे डिगना आपे उठना पैना है। जोग जोग जी पुत ए दुआवा लभ दिया नहीं तुर जावण एक बार ते मावा लभ दिया नहीं हो तुर जावण एक बार ते मापे लभ दे नहीं हो तुर जावे एक बार ते बापू लभदा नहीं। सो मां प्यो दी कदर करया करो सारे जने। ए मेरा भरा जेड़ा कल दा महाराज जी इन्हां दी कल ना शुगर बहुत वध सी ऑपरेट हुंदा नहीं सी और इस भरा ने सवेर तो लैके शामा तक किन्निया दड़ाइयां लाइयां 5-6 बार शुगर चेक करवाई कि नहीं जी करवाओ मैं ऑपरेशन नहीं कराना शुगर है तने ऑपरेशन नहीं मैं। सो बहुत बहुत धन्यवाद जी सारी संगत दा। अपने घर च नहीं गए असि उदा वैसे इतना रखते करा सारिया नू पर तुसी लागे दे करके थानू छुट्टी देती कोई गल नहीं घर चले जाओ घर जाके पोत्या नू तां नहीं खलौण लग पए सी कदे जा रहे आ की हो गया इदा की हो गया माई नू की हो गया इस करके फिर जो सारे तुसी चले गए फिर गए हुण तुहाडे इत्थे बैठे दे नाल ही आ गए क्योंकि बच्चा दे अंदर कोई लगन हुंदी आ इन्हां दे पिता जी चलाना कर गए इन्हां को सेवा नहीं हो सकी क्योंकि ये प्रोग्राम करदे सीगे ते उन्हां दी गैर हाजरी विच इन्हां दी गैर हाजरी विच ओह चले गए हुण इन्हां नूं पछतावा आया ओही पछतावा हुण तुहानूं देख के पूरा करदे आ कि मेरे ये पिता समान आ मेरे माता समान आ मेरे सारे परिवार आ ते ओह उन्हां नूं लगन आ ओह सेवा करन दी किते वी हुण राजस्थान हुण दिल्ली हुण जदों कैंप लगदा पहले नठ के आ जांदे विच तो असी धन्नवाद करदे इक बेटी साडी होर ए वी सारा सेवा करदे आ इह की नाम बछड़े ते इंद्रप्रीत तो इन्हां नूं मालक दी कृपा दे नाल बाहर चले जाना जो कहिंदे असी सेवा कर लईए ते फिर असी उत्थे कित कमाई करके फिर तुहाडे लई पैसे भेजा करांगे जिहड़े तुहाडे होर अग्गे बजुर्ग होणगे आपां बजुर्ग ही होणा अग्गे अग्गे जवान तां होणा नहीं पर इह साडियां थमियां जीवन दियां हां इह साडे जीवन दियां थमियां आ बच्चे जिहड़े सेवा करदे आ इन्हां दे करके सानू कोई प्रॉब्लम नहीं हुंदी कोई चाह लै के आउंदा कोई रोटी लै के आउंदा कोई तुहाडी सेवा करदा कई बारी कमरे च पता नहीं लगदा दूसरे कमरे च जा वड़दे आ ਇਸ ਕਰਕੇ ਸਾਰੀ ਹੀ ਸੇਵਾ ਸੰਭਾਲ ਕਰਦੇ ਆ ਤੇ ਗੁਰੂ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ ਕਰੇ ਔਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਇਹਨਾਂ ਨੂੰ ਦੇਵੇ ਪਰਮਾਤਮਾ ਤੇ ਹੁਣ ਮੈਂ ਭੈਣਾਂ ਨੂੰ ਬੇਨਤੀ ਕਰਾਂਗਾ ਉਸ ਤੋਂ ਬਾਅਦ ਫਿਰ ਤੁਹਾਨੂੰ ਕਾਰਡ ਦੇਣੇ ਆ ਤੇ ਉਹਦੇ ਬਾਰੇ ਫਿਰ ਡਾਕਟਰ ਸਾਹਿਬ ਆ ਗਿਆ ਸੀ ਯਾਰ ਸਾਡਾ ਸਟਾਫ ਆ ਗਿਆ ਕੋਈ ਨੀ ਤੁਸੀਂ 2 ਮਿੰਟ ਬੋਲ ਦਿਓ ਤੇ ਫਿਰ ਆਪਾਂ ਇਹਨਾਂ ਨੂੰ ਹਜੇ 2-3 ਮਰੀਜ਼ ਆਉਂਦੇ ਤਾਂ ਤੁਹਾਨੂੰ ਅਸੀਂ ਲੇਟ ਕਰ ਰਹੇ ਨੇ ਤਾਂ ਤੁਹਾਨੂੰ ਛੁੱਟੀ ਦੇ ਦੇਣੀ ਸੀਗੀ ਉਹ ਪਰੇਸ਼ਾਨ ਤਾਂ ਨਹੀਂ ਤੁਸੀਂ ਜਾਣ ਨੂੰ ਸਾਰੇ ਘਰ ਹਾਂ ਦੇਖਿਓ ਕਿਤੇ ਇਹ ਜਿਹੜਾ ਸਮਾਂ ਹੈ ਤੁਹਾਡੇ ਵਾਸਤੇ ਆ ਆਪਾਂ ਸਾਰਾ ਕੰਮ ਦੂਜੇ ਵਾਲੇ ਕਰਦੇ ਆ ਦੂਸਰਿਆਂ ਲਈ ਕਰਦੇ ਨਾ ਸਾਰਾ ਆਪਣੀ ਜ਼ਿੰਦਗੀ ਕੰਮ ਇੱਕ ਆਪਣੇ ਲਈ ਵੀ ਕਰੋ ਕਿਉਂਕਿ ਤੁਸੀਂ ਆਪਣੇ ਪਹਿਲਾਂ ਸਿਹਤ ਦਾ ਖਿਆਲ ਰੱਖੋ ਜੇ ਤੁਹਾਡੀ ਸਿਹਤ ਠੀਕ ਆ ਤੇ ਤਦੇ ਇਹਨਾਂ ਨੂੰ ਤੁਹਾਨੂੰ ਪੁੱਛਣਾ ਜਿੱਥੇ ਤੁਸੀਂ ਬੈਠੇ ਆ ਤੇ ਜੇ ਤੁਹਾਡੀ ਸਿਹਤ ਵਿਗੜ ਗਈ ਕਿਸੇ ਨਹੀਂ ਪੁੱਛਣਾ ਇਸ ਕਰਕੇ ਆਪਣੀ ਸਿਹਤ ਵਾਸਤੇ ਥੋੜਾ ਟਾਈਮ ਜ਼ਰੂਰ ਕੱਢੋ ਔਰ ਸਵੇਰੇ 5 ਵਜੇ ਸ਼ੁਰੂ ਹੋ ਜਾਂਦੇ ਆ ਰਾਮਦੇਵ ਜੀ ਕਹਿੰਦੇ ਯੋਗਾ ਕਰੋ ਕੋਈ ਸੰਤਾ ਕਹਿੰਦੇ ਆਹ ਜਿਹੜੀ ਬੂਟੀ ਖਾਓ ਤੁਸੀਂ ਠੀਕ ਰਹਿਣਾ ਉਹ ਚੀਜ਼ਾਂ ਸੁਣਿਆ ਕਰੋ ਉਹ ਕਰਿਆ ਕਰੋ ਤੁਹਾਡੇ ਵਾਸਤੇ ਆ ਇਸ ਕਰਕੇ 2 ਮਿੰਟ ਆ ਉਹ ਸਾਡੇ ਮਰੀਜ਼ ਆ ਜੇ ਉਸ ਕੋਈ ਸਕੂਟਰ ਤੇ ਆ ਗਿਆ ਕੋਈ ਪਿੱਛੇ ਗੱਡੀ ਜੇ ਇੱਕ ਬਜ਼ੁਰਗ ਨੂੰ ਸਾਡੇ 7 ਸਾਲ ਪਰ ਨਜ਼ਰ ਆਈ ਉਹ ਸਭ ਤੋਂ ਪਿੱਛੇ ਆ ਪਿੱਛੇ ਉਹ ਜੇ ਆਏ ਨੀ ਕਿਤੇ ਕਿਸੇ ਕਾੜਿਆ ਸੀ ਚਲੋ ਮਾਲਕ ਕਿਰਪਾ ਕਰੇ ਉਹ ਵੀ ਆ ਜਾਣਗੇ ਤੇ ਮੈਂ ਭੈਣਾਂ ਨੂੰ ਉਹਨਾਂ ਨੂੰ ਬੇਨਤੀ ਕਰਾਂਗਾ 2 ਸ਼ਬਦ ਤੁਹਾਨੂੰ ਕਹਿਣਗੇ ਤੇ ਉਸ ਤੋਂ ਬਾਅਦ ਉਹ ਤੁਹਾਨੂੰ ਆ ਹੀ ਜਾਣਾ ਉਹਨਾਂ ਨੇ ਥੈਂਕ ਯੂ ਜੈ ਗੁਰੂ ਦੇਵ ਧੰਨ ਗੁਰੂ ਦੇਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਪੂਜਨੀਕ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਜਿਨ੍ਹਾਂ ਨੇ ਬ੍ਰਹਮਲੀਨ ਸੰਤ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਦੇ ਨਾਮ ਤੇ ਬਹੁਤ ਸੁੰਦਰ ਹੋਸਟਲ ਬਣਾ ਕੇ ਆਪ ਇਲਾਕੇ ਦੀ ਸੰਗਤ ਨੂੰ ਸਮਰਪਿਤ ਕੀਤਾ ਉਹਨਾਂ ਦੀ ਜੋ ਬਰਸੀ ਸਮਾਗਮ ਹੈ 16 ਮਈ ਨੂੰ ਆ ਰਹੀ ਹੈ ਤੋ ਮਹਾਰਾਜ ਉਧਰ ਵੀ ਤਿਆਰੀਆਂ ਚ ਲੱਗੇ ਹੋਏ ਇਹ ਉਹਨਾਂ ਨੂੰ ਸਮਰਪਿਤ ਸੰਗਤ ਏਡ UK ਵੱਲੋਂ ਇਹ ਕੈਂਪ ਲਗਾਇਆ ਹੈ ਕਿਉਂਕਿ ਗੁਰੂ ਮਹਾਰਾਜ ਜੀ ਸੰਤ ਪ੍ਰੀਤਮ ਦਾਸ ਜੀ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਮਾਨਤਾ ਦੀ ਸੇਵਾ ਕੀਤੀ ਉਹ ਦਵਾਈਆਂ ਦੀ ਕੀਤੀ ਸਭ ਤੋਂ ਜ਼ਿਆਦਾ ਉਹਨਾਂ ਨੇ ਆਪਣੀਆਂ ਦੇਸੀ ਦਵਾਈਆਂ ਬਣਾ ਕੇ ਗਰੀਬ ਲੋਕਾਂ ਨੂੰ ਵੰਡੀਆਂ ਜੇ ਕਿਸੇ ਕੋਲ ਪੈਸਾ ਹੁੰਦਾ ਸੀ ਉਹ ਤੋਂ ਪੈਸਾ ਲੈ ਲੈਣਾ ਤੇ ਜਿਹੜੇ ਗਰੀਬ ਹੁੰਦੇ ਸੀ ਉਹਨਾਂ ਨੂੰ ਬਿਨਾਂ ਪੈਸੇ ਤੋਂ ਦਵਾਈ ਦੇ ਦੇਣੀ ਬਣਾ ਕੇ ਰੱਖ ਲਿਆ ਕਰਦੇ ਸਨ ਉਹੀ ਰੀਤ ਬਾਬਾ ਜੀ ਨੇ ਪਾਈ ਹੋਈ ਬਾਬਾ ਜੀ ਵੀ ਦਵਾਈਆਂ ਬਣਾ ਕੇ ਰੱਖਦੇ ਕਈ ਵਾਰ ਮੈਂ ਦੇਖਦੀ ਡੱਬਿਆਂ ਚ ਪਈਆਂ ਉਹ ਫਿਰ ਕਿਸੇ ਨੂੰ ਕਹਿੰਦੇ ਜੀ ਆਇਆ ਇਹਨੂੰ ਲਿਆ ਕੇ ਦਿਓ ਫਿਰ ਦੇਖਦੀ ਵੀ ਉਹਨਾਂ ਨੂੰ ਫ੍ਰੀ ਆਫ ਕਾਸਟ ਦਿੰਦੇ ਨੇ ਕਿ ਇਹਨਾਂ ਕੋਲ ਪੈਸਾ ਨਹੀਂ ਹੈਗਾ ਇਹਨਾਂ ਕੋਲ ਤਾਂ ਕਿਰਾਇਆ ਲਾਉਣ ਨੂੰ ਪੈਸਾ ਨਹੀਂ ਹੈ ਤਾਂ ਉਹਨਾਂ ਨੂੰ ਸੰਗਤਾਂ ਨੂੰ ਇਹ ਜਿਹੜਾ ਵੱਡਾ ਉਪਰਾਲਾ ਹੈ ਤਾਂ ਉੱਥੇ ਹੀ ਐਡਾ ਵੱਡਾ ਹੋਸਪਿਟਲ ਖੋਲ ਕੇ 2002 ਤੋਂ ਇਹ ਹੋਸਪਿਟਲ ਚੱਲ ਰਿਹਾ ਹੈ ਔਰ ਲਗ
ਲਗਾਤਾਰ ਇਹ ਜੋ ਆਈ ਕੈਂਪ ਦੇ ਫ੍ਰੀ ਕੈਂਪ ਲੱਗ ਰਹੇ ਹਨ ਔਰ ਫ੍ਰੀ ਲੈਂਸ ਪਾਏ ਜਾਂਦੇ ਹਨ ਇੰਨੇ ਸਾਲ ਹੋ ਗਏ 22-23 ਸਾਲ ਹੋ ਗਏ ਬਹੁਤ ਵੱਡੀ ਸੇਵਾ ਹੈ ਜਿਹਦੇ ਵਿਚ ਪੂਰੇ ਵਰਲਡ ਚੋਂ ਸੰਗਤਾਂ ਜੁੜੀਆਂ ਹੋਈਆਂ ਜਿਹੜੇ ਪੰਜਾਬ ਚੋਂ ਜਾ ਕੇ ਪੰਜਾਬ ਨੂੰ ਨੀ ਭੁੱਲੇ ਪੰਜਾਬ ਦੇ ਵਿਰਸੇ ਨਾਲ ਜੁੜੇ ਹਨ ਇਨ੍ਹਾਂ ਮਹਾਂਪੁਰਖਾਂ ਦਾ ਜਿਹੜਾ ਉਪਦੇਸ਼ ਸੰਦੇਸ਼ ਆ ਅੱਜ ਕਹਿ ਰਹੇ ਸੀ ਮਹਾਂਪੁਰਖ ਇਹ ਜੁੜੇ ਹਨ ਇਹ ਬੱਚੇ ਕਿਵੇਂ ਜੁੜੇ ਹਨ ਜਦੋਂ ਇਨ੍ਹਾਂ ਨਾਲ ਬੈਠ ਕੇ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਸਤਸੰਗ ਹੁੰਦਾ ਹੈ ਸਤਸੰਗ ਦੇ ਵਿਚ ਇਹੋ ਜਿਹੀ ਕੋਈ ਸ਼ਬਦ ਮਿਲ ਜਾਂਦਾ ਕਿ ਜਿਨ੍ਹਾਂ ਬੰਦੇ ਜ਼ਿੰਦਗੀ ਬਦਲ ਜਾਂਦੀ ਆ ਸਾਡੀ ਜ਼ਿੰਦਗੀ ਬਦਲੀ ਹੈ ਤਾਂ ਮੈਂ ਸਮਝਦੀ ਹਾਂ ਕਿ ਇਹ ਜਿਹੜੀਆਂ ਭੈਣਾਂ ਸਾਡੀਆਂ ਜਿਹੜੇ ਸਾਡੇ ਵੀਰ ਹਨ ਇਹ ਜੋ ਸ਼ਾਮ ਨੂੰ ਰਾਤ ਨੂੰ ਕੋਈ ਸੰਤ ਮੇਰੇ ਖਿਆਲ 8 ਵਜੇ ਤੋਂ ਬਾਅਦ ਨਹੀਂ ਜਾਗਦਾ ਹੋਣਾ ਤੇ ਰਾਤ ਨੂੰ 12-12:30 ਵਜੇ ਤੱਕ ਸਤਸੰਗ ਹੁੰਦਾ ਹੈ ਔਰ ਪਿੰਡ ਦੇ ਲੋਕ ਬੱਚੀਆਂ ਵੀ ਰਾਤ ਨੂੰ 12:30 ਇੱਕ ਹੋ ਜਾਂਦੀਆਂ ਨਹੀਂ ਤਾਂ ਅੱਜ ਦਾ ਸਮਾਂ ਕਿ ਬੱਚੀਆਂ ਨੂੰ ਘਰੋਂ ਬਾਹਰ ਨਹੀਂ ਕੋਈ ਕੱਢਦਾ ਤੇ ਲੜਕੀਆਂ ਰਾਤ ਨੂੰ 12:30-1 ਵਜੇ ਜਾਂਦੀਆਂ ਘਰ ਨੂੰ ਕਿਉਂਕਿ ਮਹਾਰਾਜ 3-3 ਘੰਟੇ 4-4 ਘੰਟੇ ਸਾਧਨਾ ਅਸੀਂ ਉੱਠ ਜਾਈਦਾ 7 ਇਹਨਾਂ ਨਹੀਂ ਬੈਠਿਆ ਜਾਂਦਾ ਲੇਕਿਨ ਮਹਾਰਾਜ ਦੀ ਜਿਹੜੀ ਸਟੈਮਿਨਾ ਹੈਗਾ ਸਾਧਨਾ ਦਾ 6-6-7-7 ਘੰਟੇ ਦਾ ਆ ਬੈਠ ਕੇ ਉਹਨਾਂ ਨੂੰ ਪ੍ਰਵਚਨ ਕਰਦੇ ਹਨ ਉਸੇ ਕਰਕੇ ਜਿਹੜੇ ਬੱਚੇ ਨਾਲ ਜੁੜੇ ਹਨ ਤਾਂ ਮੈਂ ਉਮੀਦ ਕਰਦੀ ਹਾਂ ਕਿ ਬੱਚੇ ਅੱਗੇ ਵੀ ਇਹ ਜਿਹੜੀ ਰੀਤ ਪਾਉਣਗੇ ਆਪਣੇ ਆਉਣ ਵਾਲੇ ਜਿਹੜੇ ਬੱਚੇ ਸਾਡੇ ਛੋਟੇ ਛੋਟੇ ਬੱਚੇ ਆ ਉਹਨਾਂ ਨੂੰ ਵੀ ਇਸ ਸਿਸਟਮ ਨਾਲ ਜੋੜਨਗੇ ਕਿ ਮਾਨਵਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਨਰ ਸੇਵਾ ਨਾਰਾਇਣ ਸੇਵਾ ਇਸ ਤੋਂ ਵੱਡੀ ਕੋਈ ਸੇਵਾ ਨਹੀਂ ਤਾਂ ਪ੍ਰਿਆ ਬੰਗਾ ਜੀ ਨੇ ਗਾਣਾ ਗਾਇਆ ਮਾਵਾਂ ਤੇ ਕਿਉਂਕਿ ਕਿਸੇ ਕਵੀ ਨੇ ਗਾਇਆ ਕਿ ਮਾਂ ਹੁੰਦੀ ਏ ਮਾਂ ਦੁਨੀਆਂ ਵਾਲਿਓ ਮਾਂ ਹੈ ਠੰਡੜੀ ਛਾਂ ਦੁਨੀਆਂ ਵਾਲਿਓ ਮਾਂ ਬਿਨਾਂ ਨਾ ਕੋਈ ਦਰਦ ਵਡਾਉਂਦਾ ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ ਤੇ ਇਹੋ ਜਿਹੀਆਂ ਜਿਹੜੀਆਂ ਗੱਲਾਂ ਮਾਵਾਂ ਦੀਆਂ ਮਾਂ ਕਹਿੰਦੀ ਆ ਕਿ ਜਿਹੜਾ ਬੱਚਾ ਆ ਮਾਂ ਨੂੰ ਬੱਚੇ ਦੇ ਇੰਨਾ ਪਿਆਰ ਹੁੰਦਾ ਜੇ ਉਹ ਵਾਸ਼ਰੂਮ ਕਰਦਾ ਤਾਂ ਉਹਨੂੰ ਚੱਕ ਕੇ ਦੂਜੇ ਪਾਸੇ ਕਰਕੇ ਆਪ ਉੱਥੇ ਪੈ ਜਾਇਆ ਕਰਦੀ ਹੈ ਤੇ ਇਹ ਮਾਂ ਦਾ ਬੜਾ ਵੱਡਾ ਜਿਹੜਾ ਇੱਕ ਮੈਂ ਕਹਿੰਦੀ ਆ ਸਮਰਪਣ ਹੈ ਬੜਾ ਵੱਡਾ ਸਮਰਪਣ ਹੈ ਆਪਣੇ ਬੱਚਿਆਂ ਵਾਸਤੇ ਮਾਂ ਨੂੰ ਅਸੀਸਾਂ ਦੇਣ ਲਈ ਕੋਈ ਪੈਸਾ ਨਹੀਂ ਚਾਹੀਦਾ ਤੇ ਤੁਸੀਂ ਮਾਂ ਨੂੰ ਸਿਰ ਉੱਠ ਕੇ ਮੱਥਾ ਟੇਕ ਦੋ ਤੇ 1000 ਅਸੀਸਾਂ ਮਾਂ ਦੀ ਦੇਣ ਦੀ ਆ ਤੇ ਤੁਹਾਡਾ ਮੁੱਲ ਨਹੀਂ ਲੱਗਦਾ ਸਿਰਫ ਤੇ ਸਿਰਫ ਉੱਠ ਕੇ ਮੈਂ ਬੇਨਤੀ ਕਰਾਂਗੀ ਕਿ ਆਪਣੇ ਮਾਂ ਬਾਪ ਦਾ ਸਵੇਰੇ ਉੱਠ ਕੇ ਉਹਨਾਂ ਨੂੰ ਨਮਸਕਾਰ ਕਰੋ ਉਹਨਾਂ ਨੂੰ ਨਮਸਕਾਰ ਕਰੋਗੇ 1000 ਅਸੀਸਾਂ ਤੁਹਾਨੂੰ ਮਿਲ ਜਾਣਗੀਆਂ ਸ਼ਾਮ ਤੱਕ ਤੁਹਾਡਾ ਜੀਵਨ ਜਿਹੜਾ ਬਹੁਤ ਵਧੀਆ ਨਿਕਲੇਗਾ ਮਾਂ ਬਾਪ ਕੁਛ ਨਹੀਂ ਮੰਗਦੇ ਸਿਰਫ ਤੁਹਾਡੇ ਪਿਆਰ ਮੰਗਦੇ ਹਨ ਕਿ ਤੁਹਾਨੂੰ ਪਿਆਰ ਕੀਤਾ ਹੈ ਤਾਂ ਬਾਬਾ ਜੀ ਨੇ ਜਿਹੜੀਆਂ ਸੇਵਾਵਾਂ ਸ਼ੁਰੂ ਕੀਤੀਆਂ ਹਨ ਡੇਰੇ ਦੇ ਵਿੱਚ ਔਰ ਇਹ ਹੌਸਟਲ ਦੇ ਵਿੱਚ ਮੈਂ ਸਮਝਦੀ ਹਾਂ ਕਿ ਸਾਡੇ ਵਾਸਤੇ ਅਸੀਂ ਬੜੇ ਵਡਭਾਗੇ ਹਾਂ ਬੜੇ ਖੁਸ਼ਕਿਸਮਤ ਹਾਂ ਇਹੋ ਜਿਹੇ ਮਹਾਂਪੁਰਸ਼ ਵਿਰਲੇ ਵਿਰਲੇ ਹੁੰਦੇ ਹਨ ਵਿਰਲੇ ਵਿਰਲੇ ਆਉਂਦੇ ਹਨ ਕਿ ਜਿਨ੍ਹਾਂ ਨੇ ਆਪਣਾ ਜੀਵਨ ਜਿਹੜਾ ਆ ਸਾਡੇ ਆਮ ਲੋਕਾਂ ਵਾਸਤੇ ਸਮਰਪਣ ਕੀਤਾ ਹੈ ਔਰ 24 ਘੰਟੇ ਸਮਰਪਣ ਚ ਆ ਤਾਂ ਮੈਂ ਬਾਬੇ ਜੋੜੇ ਟੀਵੀ ਚੈਨਲ ਦਾ ਧੰਨਵਾਦ ਔਰ ਸੰਗਤ ਇਡ ਯੂਕੇ ਦਾ ਧੰਨਵਾਦ ਕਿਉਂਕਿ ਜਿਹੜੇ ਮਹਾਂਪੁਰਖ ਜੁੜੇ ਹਨ ਸੰਗਤ ਜਿਹੜੀ ਉਹ ਮਹਾਂਪੁਰਖ ਹੋਇਆ ਕਰਦੀ ਹੈ ਕਿ ਜਿਹੜੇ ਆਪਣੇ ਜੀਵਨ ਚ ਮਿਹਨਤ ਕਰਕੇ ਆਪਣੀ ਦਸਵੰਧ ਕੱਢ ਕੇ ਮਹਾਂਪੁਰਖਾਂ ਨੂੰ ਭੇਜਦੇ ਹਨ ਕਿ ਸਾਡੇ ਨੂੰ ਇਨ੍ਹਾਂ ਬੱਚਿਆਂ ਤੇ ਇਨ੍ਹਾਂ ਸਮਾਜ ਦੇ ਜੋ ਜ਼ਰੂਰਤਮੰਦ ਲੋਕ ਹਨ ਉਹਨਾਂ ਲਈ ਆਪਣਾ ਤੁਸੀਂ ਲਗਾਓ ਤਾਂ ਮੈਂ ਸਾਰਿਆਂ ਦਾ ਧੰਨਵਾਦ ਔਰ ਬਾਬਾ ਜੀ ਦੇ ਚਰਨਾਂ ਚ ਪ੍ਰਣਾਮ ਕੋਟਨ ਕੋਟਨ ਪ੍ਰਣਾਮ ਕਿ ਸਾਨੂੰ ਵੀ ਚੰਗੀ ਮਤਬੁੱਧ ਬਖਸ਼ਿਸ਼ ਕਰੋ ਅਸੀਂ ਵੀ ਤੁਹਾਡੇ ਪੂਰਨਿਆਂ ਦੇ ਚੱਲ ਕੇ ਆਪਾਂ ਵੀ ਆਪਣਾ ਜਿਹੜਾ ਜੀਵਨ ਸਫਲਾ ਕਰੀਏ ਸੰਗਤ ਦੀ ਸੇਵਾ ਕਰ ਸਕੀਏ ਜਿੱਥੇ ਸੰਗਤ ਦੀ ਸੇਵਾ ਹੈ ਉੱਥੇ ਪਰਮਾਤਮਾ ਹੈ ਪਰਮਾਤਮਾ ਕਿੱਥੇ ਹੈ ਕਿਸੇ ਨੇ ਨਹੀਂ ਦੇਖਿਆ ਕਿੱਥੇ ਕਿੱਥੇ ਪਰਮਾਤਮਾ ਘੁੰਮਦਾ ਪਰਮਾਤਮਾ ਤੁਹਾਡੇ ਵਿੱਚ ਹੀ ਹੈ ਤੁਹਾਡੇ ਵਿੱਚੋਂ ਹੀ ਪਰਮਾਤਮਾ ਲੱਭਣਾ ਆਪਣੇ ਅੰਦਰੋਂ ਹੀ ਪਰਮਾਤਮਾ ਲੱਭਣਾ ਤੇ ਇਸ ਕਰਕੇ ਆਪਾਂ ਮਹਾਂਪੁਰਖਾਂ ਨਾਲ ਜੁੜੀਏ ਤੇ ਸੰਗਤ ਦੇ ਨਾਲ ਨਾਲ ਮੈਂ ਸਰਦਾਰ ਸੁੱਚਾ ਸਿੰਘ ਬੇਗਲ ਜੀ ਦਾ ਵੀ ਕਿਉਂ ਬੇਗਲ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ ਬਹੁਤ ਵੱਡਾ ਉਹਨਾਂ ਦਾ ਸਹਿਯੋਗ ਹੈ 2002 ਤੋਂ ਉਹਨਾਂ ਦੇ ਕੈਂਪ ਲੱਗਦੇ ਆਏ ਹਨ ਉਸੇ ਲੜੀ ਦੇ ਵਿੱਚ ਸੰਗਤ ਏਡ ਸਾਡੇ ਨਾਲ ਜੁੜੀ ਹੈ ਇਸ ਡੇਰੇ ਨਾਲ ਬਾਬਾ ਜੀ ਨਾਲ ਜੁੜੀ ਹੈ ਹੌਸਟਲ ਨਾਲ ਜੁੜੀ ਹੈ ਤਾਂ ਉੱਥੇ ਹੀ ਮੈਂ ਜੋ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹੌਸਟਲ ਦੀ ਡਾਕਟਰ ਦੀ ਟੀਮ ਸਟਾਫ ਦੀ ਟੀਮ ਹੈ ਉਹਨਾਂ ਦਾ ਧੰਨਵਾਦ ਓਕਲਸ ਹੌਸਪਿਟਲ ਦੀ ਡਾਕਟਰ ਜੋ ਅੱਖਾਂ ਦੇ ਹਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਡਾਕਟਰ ਹਰੀਸ਼ ਚੰਦਰ ਜੀ ਬੈਠੇ ਨੇ ਆਏ ਹਨ ਕਿਉਂਕਿ ਇਹ ਹਰ ਬੁੱਧਵਾਰ ਇੱਥੇ ਆਉਂਦੇ ਨੇ ਹਰ ਬੁੱਧਵਾਰ ਚੈੱਕਅਪ ਹੁੰਦਾ ਜਿਨ੍ਹਾਂ ਨੂੰ ਐਨਕਾਂ ਲੱਗਦੀਆਂ ਉਹਨਾਂ ਨੂੰ ਐਨਕਾਂ ਲਾਉਂਦੇ ਹਨ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਹਨ ਉਹਨਾਂ ਨੂੰ ਆਪਣੇ ਕੋਲ ਲਿਸਟ ਬਣਾਉਂਦੇ ਰਹਿੰਦੇ ਹਨ ਕਿ ਜਦੋਂ ਕੈਂਪ ਲੱਗੇਗਾ ਤੁਹਾਡਾ ਅਸੀਂ ਫ੍ਰੀ ਆਪਰੇਸ਼ਨ ਕਰਾਂਗੇ ਕੋਈ ਹੌਸਪਿਟਲ ਇਹੋ ਜਿਹੇ ਕੰਮ ਨਹੀਂ ਕਰਦਾ ਉਹਨਾਂ ਕੋਲ ਪੇਸ਼ੈਂਟ ਆਉਂਦਾ ਆਪਰੇਸ਼ਨ ਕਰਨਾ ਲਿਆਓ ਜੀ ਕਰਨ ਆ ਕੇ ਆਪਰੇਸ਼ਨ ਕਰਾ ਲਓ ਪੈਸੇ 50,000-40,000 ਰੱਖਿਆ ਤੇ ਆਪਰੇਸ਼ਨ ਕਰਾ ਜਾਓ ਔਰ ਇਹ ਹਰ ਹਫ਼ਤੇ ਪੇਸ਼ੈਂਟ ਕੱਢਦੇ ਹਨ ਕਿ ਜਦੋਂ ਸਾਡਾ ਕੈਂਪ ਲੱਗਿਆ ਸਾਡਾ ਫ੍ਰੀ ਆਪਰੇਸ਼ਨ ਕਰਾਵਾਂਗੇ ਮਹਾਰਾਜ ਦੇ ਕੋਲੋਂ ਤੇ ਬੜੀ ਵੱਡੀ ਬਾਬਾ ਜੀ ਦਾ ਹੀ ਇਹਨਾਂ ਤੇ ਆਸ਼ੀਰਵਾਦ ਆ ਸਾਡੇ ਕੋਲ ਕੱਲ ਇੱਕ ਮਾਤਾ ਜੀ ਆਏ ਸੀਗੇ ਤਾਂ ਛੋਟੇ ਜਿਹੇ ਬੱਚਾ ਲੈ ਕੇ ਆਏ ਬਾਈ ਬਰਥ ਹੀ ਉਹਦੇ ਅੱਖਾਂ ਚ ਮੋਤੀ ਆ 10 ਸਾਲ ਦਾ ਬੱਚਾ ਉਹਨੂੰ ਨਜ਼ਰ ਨਹੀਂ ਆਉਂਦਾ ਤੇ ਡਾਕਟਰਾਂ ਕੋਲ ਗਏ ਸਾਰੇ ਹੌਸਪਿਟਲ ਘੁੰਮੇ ਤਾਂ ਉਹਨਾਂ ਨੂੰ ਡਾਕਟਰਾਂ ਨੇ ਕਿਹਾ ਕਿ ਪਹਿਲਾਂ ਤਾਂ ਇਹਦਾ ਆਪਰੇਸ਼ਨ ਅਸੀਂ ਕਰ ਨਹੀਂ ਸਕਦੇ ਜੇ ਕਰਾਂਗੇ 1 ਅੱਖ ਦਾ 80,000 ਰੁਪਇਆ ਲੱਗੇਗਾ ਉਹ ਦਿਹਾੜੀਦਾਰ ਲੋਕ ਨੇ ਉਹ ਹਸਬੈਂਡ ਵਾਈਫ ਸਾਡੇ ਕੋਲ ਪਰਸੋਂ ਆਏ ਤਾਂ ਰੋ ਰਹੇ ਸੀ ਬੱਚਾ ਛੋਟਾ ਜਿਹਾ ਬੱਚਾ ਬਸਤੀ ਬਾਬਾ ਖੇਲ ਜਲੰਧਰ ਤੋਂ ਉਹਨੇ ਅਸੀਂ ਇੰਟਰਵਿਊ ਕੀਤੀ ਆ ਕਿ 1 ਅੱਖ ਦਾ 80,000 ਰੁਪਇਆ ਮੰਗ ਰਹੇ ਨੇ ਤੇ ਬੜੀ ਵੱਡੀ ਅਮਾਊਂਟ ਆ
ਤੇ ਬਾਬਾ ਜੀ ਕੋ ਲੈ ਕੇ ਆਏ ਡੇਰੇ ਲੈ ਕੇ ਗਏ ਉਸ ਕੈਂਪ ਜਾਏ ਤੇ 1,60,000 ਉਹਨਾਂ ਨੇ ਮੰਗਿਆ ਤੇ ਬਾਬਾ ਜੀ ਨੇ ਕਿਹਾ ਡਾਕਟਰ ਨਾਲ ਸਲਾਹ ਕੀਤੀ ਡਾਕਟਰ ਕਹਿੰਦੇ ਅਸੀਂ ਇਹਨਾਂ ਨੂੰ ਠੀਕ ਕਰ ਲਵਾਂਗੇ ਪਰ ਟਾਈਮ ਲੱਗੇਗਾ ਇਹਨਾਂ ਨੂੰ ਬੇਹੋਸ਼ ਕਰਕੇ ਇਹਨਾਂ ਦਾ ਆਪਰੇਸ਼ਨ ਹੋਣਾ ਹੈ ਸਾਨੂੰ ਬਹੁਤ ਟਾਈਮ ਲੱਗੇਗਾ ਤਾਂ ਅਸੀਂ ਆਪਰੇਸ਼ਨ ਕਰਾਂਗੇ ਇਹਨਾਂ ਦੀ ਨਜ਼ਰ ਵਾਪਸ ਆ ਜਾਏਗੀ ਕਾਲੇ ਜਿਹੜੇ ਚਿੱਟਾ ਮੋਤੀ ਅਸੀਂ ਉਹਨੂੰ ਖਤਮ ਕਰ ਦੇਵਾਂਗੇ ਕੋਈ ਪੈਸਾ ਨਹੀਂ ਲੱਗੇਗਾ ਇਹ ਬੜਾ ਵੱਡਾ ਕਿਉਂਕਿ ਹੁਣ ਪਰਿਵਾਰਾਂ ਨੂੰ ਵੀ ਇੱਕ ਚਾਹੀਦਾ ਕਿ ਜੇ ਸਾਡੇ ਤੇ ਏਡਾ ਵੱਡਾ ਮਹਾਰਾਜ ਨੇ ਪਰਉਪਕਾਰ ਕੀਤਾ ਉਹਨਾਂ ਸੰਗਤ ਏਡ ਦੇ ਜਗਿਆਸੂ ਜਿਨ੍ਹਾਂ ਨੇ ਕੀਤਾ ਬਾਬਾ ਮਹਿੰਦਰ ਜੀ ਸਰਦਾਰ ਅਜੀਤ ਸਿੰਘ ਜੀ ਥਿੰਡ ਔਰ ਸਰਦਾਰ ਲੱਖਾ ਸਿੰਘ ਜੀ ਜਿਹੜੇ ਲਗਾਤਾਰ ਇੱਥੇ ਆ ਕੇ ਸੇਵਾਵਾਂ ਨਿਭਾਉਂਦੇ ਹਨ ਉਹਨਾਂ ਨੇ ਕਿਹਾ ਕਿ ਕੋਈ ਪੈਸਾ ਨਹੀਂ ਲੈਣਾ ਬਿਲਕੁਲ ਫ੍ਰੀ ਆਪਰੇਸ਼ਨ ਕਰਨਾ ਤਾਂ ਮੈਂ ਸਮਝਦੀ ਹਾਂ ਇਸ ਤੋਂ ਵੱਡਾ ਕੋਈ ਉਪਰਾਲਾ ਨਹੀਂ ਹੈ ਕਹਿੰਦੇ ਦੰਦ ਗਏ ਸਵਾਦ ਗਿਆ ਅੱਖਾਂ ਗਈਆਂ ਜਹਾਨ ਗਿਆ ਜਿਨ੍ਹਾਂ ਕੋਲ ਅੱਖਾਂ ਨਹੀਂ ਉਹਨਾਂ ਲਈ ਜਹਾਨ ਅੰਧੇਰਾ ਹੈ ਉਹਨਾਂ ਦੀ ਜ਼ਿੰਦਗੀ ਨਰਕ ਹੈ ਤਾਂ ਆਓ ਆਪਾਂ ਸਾਰੇ ਮਹਾਂਪੁਰਖਾਂ ਨਾਲ ਜੁੜ ਕੇ ਆਪਾਂ ਵੀ ਇਸ ਦਿਨ ਸੇਵਾਵਾਂ ਯੋਗਦਾਨ ਪਾਈਏ ਆਪਣੇ ਜੀਵਨ ਸਫਲਾ ਕਰੀਏ ਕਿਉਂਕਿ ਕਿਸੇ ਨੇ ਨਹੀਂ ਰਹਿਣਾ ਕਹਿੰਦੇ ਮੁੱਠੀ ਬਾਂਧੇ ਜਨਮ ਲਿਆ ਹੈ ਕਿਆ ਲੇਕਰ ਤੂੰ ਜਾਏਗਾ ਕਿਆ ਲੇਕਰ ਤੂੰ ਜਨਮ ਲਿਆ ਕਿਆ ਲੇਕਰ ਤੂੰ ਜਾਏਗਾ ਮੁੱਠੀ ਬਾਂਧੇ ਜਨਮ ਲਿਆ ਹੈ ਹਾਥ ਪਸਾਰੇ ਜਾਏਗਾ ਇਹ ਤਨ ਹੈ ਕਾਗਜ਼ ਕੀ ਪੁਰੀਆ ਬੂੰਦ ਪੜੇ ਬਲ ਜਾਏਗਾ ਨਾ ਆਪਾਂ ਕੁਛ ਲੈ ਕੇ ਆਏ ਸੀ ਨਾ ਲੈ ਕੇ ਜਾਣਾ ਤੇ ਜੇ ਆਪਾਂ ਇੱਥੇ ਮਨ ਤੋਂ ਹੀ ਸੇਵਾ ਕਰ ਜਾਂਗੇ ਇਹੀ ਸਾਡੇ ਨਾਲ ਜਾਣਾ ਲੋਕੀ ਤੁਹਾਨੂੰ ਵਿਚਾਰ ਯਾਦ ਕਰਨਗੇ ਕਿ ਕੋਈ ਚੰਗਾ ਬੰਦਾ ਸੀ ਮਹਾਂਪੁਰਖ ਕਿਉਂ ਕਰਦੇ ਹਨ ਇਹ ਆਪਣਾ ਇੱਕ ਬੀਜ ਕੇ ਜਾ ਰਹੇ ਹਨ ਤਾਂ ਆਪਾਂ ਉਹ ਬੀਜ ਨੂੰ ਪੌਦਾ ਬਣਾਉਣਾ ਪੌਦੇ ਤੋਂ ਵੱਡਾ ਦਰਖਤ ਬਣਾਉਣਾ ਹੈ ਅੱਗੇ ਸਾਡੇ ਪੌਦੇ ਲਾਉਣਾ ਹੋਰ ਸਾਡੇ ਬੱਚੇ ਆ ਜਾਣਗੇ ਤਾਂ ਸਾਰਿਆਂ ਦਾ ਧੰਨਵਾਦ ਬਾਬੇ ਚਰਨਾਂ ਦਾ ਪ੍ਰਣਾਮ ਬੀਬੀ ਜੀ ਦਾ ਧੰਨਵਾਦ ਜਿਨ੍ਹਾਂ ਨੇ ਸੇਵਾ ਦਿੱਤੀ ਹੈ ਤੁਰ ਨਹੀਂ ਹੁੰਦਾ ਲੇਕਿਨ ਕੋਸ਼ਿਸ਼ ਕਰਾਂਗੇ ਮਹਾਰਾਜ ਜੀ ਇਹਨਾਂ ਦਾ ਅਸੀਂ ਆਯੁਰਵੈਦਿਕ ਸਾਡਾ ਕੈਂਪ ਲੱਗਣਾ ਹੈਗਾ ਆ 16 ਮਈ ਨੂੰ ਦੇਸੀ ਦਵਾਈਆਂ ਦਾ ਕੈਂਪ ਲੱਗਣਾ ਬਾਬੇ ਦੀ ਬਰਸੀ ਸਮਾਗਮ ਤੇ ਤੁਸੀਂ ਉਦੋਂ ਲੈ ਕੇ ਆਉਣਾ ਇਹਨਾਂ ਨੂੰ ਤੇ ਬਾਬੇ ਦੀ ਕਿਰਪਾ ਹੋਈ ਤੇ ਚੱਲਣ ਵੀ ਲੱਗ ਜਾਣਗੇ ਉਹ ਵੀ ਅਸੀਂ ਫ੍ਰੀ ਆਫ ਕੋਸਟ ਕਰਾਂਗੇ ਕੋਈ ਪੈਸਾ ਨਹੀਂ ਲਵਾਂਗੇ ਜਿੰਨਾ ਦੇਰ ਵੀ ਦਵਾਈ ਚੱਲੇਗੀ ਕਿਉਂਕਿ ਮੈਨੂੰ ਲੱਗਦਾ ਨਾ ਯੂਰਿਕ ਐਸਿਡ ਜ਼ਿਆਦਾ ਹੈਗਾ ਆ ਪੈਰ ਸੁੱਜੇ ਹਨ ਤੇ ਉਦਣ ਬਾਬਾ ਜੀ 16 ਮਈ ਨੂੰ ਲੈਣਾ ਮਹਾਰਾਜ ਕਹਿੰਦੇ ਜੀ ਅਸੀਂ ਦੌੜਾਵਾਂਗੇ ਨਹਿਰੇ ਤੁਰਕੇ ਜਾਣਗੇ ਤੁਰਕੇ ਹੋਰ ਬੇਟੇ ਦੇ ਨਾਲ ਬਾਬੇ ਨੇ ਵਾਕ ਕਰਤਾ ਕਿ ਤੁਰਕੇ ਜਾਣਗੇ ਤਾਂ ਵਾਕੇ ਤੁਰਕੇ ਜਾਣਗੇ ਅਸੀਂ ਦੇਖਿਆ ਹੈਗਾ ਇੱਥੇ ਸਾਡੇ ਨੂਰਪੁਰ ਤੋਂ ਇੱਕ ਲੇਡੀ ਸੀ ਉਹ ਸਟਿਚਿੰਗ ਦਾ ਕੰਮ ਕਰਦੀ ਸੀ ਤੇ ਉਹਨੂੰ ਨਜ਼ਰ ਨਹੀਂ ਸੀ ਆਉਂਦਾ ਤੇ ਉਹ ਡਾਕਟਰ ਕਹਿੰਦੇ ਵੀ ਆਪਰੇਸ਼ਨ ਬੜਾ ਮੁਸ਼ਕਿਲ ਆ ਜੇ ਕਰਾਂਗੇ ਤਾਂ 40 ਦਿਨ ਇਹਨਾਂ ਨੂੰ ਰੈਸਟ ਤੇ ਰਹਿਣਾ ਪੈਣਾ ਤੇ ਮਹਾਰਾਜ ਕਹਿੰਦੇ ਕਿ ਮੈਂ ਸਵੇਰ ਨੂੰ ਸੂਈ ਦਾ ਧਾਗਾ ਪਾਉਣਾ ਆ ਗਿਆ ਜਿਹੜਾ 7 ਸਾਲਾਂ ਬਾਅਦ ਨਜ਼ਰ ਆਈ ਇਹਨਾਂ ਦੀ ਤੇ ਮਹਾਰਾਜ ਕਹਿੰਦੇ ਕਿ ਮੈਂ ਸਵੇਰੇ ਸੂਈ 'ਚ ਧਾਗਾ ਪਾਉਣਾ ਆ ਤਾੜੀਆਂ ਲਾਓ 7 ਸਾਲ ਬਾਅਦ ਨਜ਼ਰ ਆਈ ਹੈ ਕੈਮਰਾ ਘੁਮਾ ਦੂਜਾ ਉਹਨਾਂ ਦੇ ਤੋ ਬੀਬੀ ਨੇ ਸੂਈ 'ਚ ਧਾਗਾ ਪਾਇਆ ਬੀਬੀ ਨੇ ਸੂਈ 'ਚ ਧਾਗਾ ਪਾ ਕੇ ਨਜ਼ਰ ਬੜੀ ਵਧੀਆ ਬਣੀ ਤਾਂ ਹੁਣ ਸਾਡੇ ਵਿੱਚ ਜੀਤ ਰਾਮ ਜੀ ਆਏ ਨੇ ਹਾਂ ਤਾੜੀਆਂ ਲਾਓ ਜੀ 7 ਸਾਲ ਬਾਅਦ ਨਜ਼ਰ ਆਈ ਇਹਨਾਂ ਦੀ ਇਹ ਹੈਗੇ ਆਪਣੇ ਪਟਨੂਰੇ ਤੋਂ ਪਟਨੂਰੇ ਦਾ ਨਾਮ ਜੀਤ ਰਾਮ ਜੀ ਸਿੰਘ ਅਜੀਤ ਰਾਮ ਅੱਛਾ ਰਮਿਆ ਹੋਇਆ ਉਹ ਰੱਬ ਨੂੰ ਪੁੱਛਿਆ ਤੂੰ ਵੱਡਾ ਕਿ ਬੰਦਾ ਵੱਡਾ ਤੇ ਰੱਬ ਕਹਿੰਦਾ ਮੈਂ ਵੱਡਾ ਕਹਿੰਦਾ ਤੂੰ ਕੋਈ ਵੱਡਾ ਨਹੀਂ ਮੈਂ ਵੱਡਾ ਬੰਦਾ ਕਹਿੰਦਾ ਉਹ ਕਹਿੰਦਾ ਵੀ ਮੈਂ ਕਿਉਂ ਨੀ ਵੱਡਾ ਮੈਂ ਸਾਰਾ ਸੰਸਾਰ ਚਲਾ ਰਿਹਾ ਸਾਰੀ ਦੁਨੀਆਂ ਨੂੰ ਰੋਜੀ ਦੇ ਰਿਹਾ ਤੇ ਮੈਂ ਹੀ ਵੱਡਾ ਹੋਇਆ ਉਹ ਕਹਿੰਦੇ ਨਹੀਂ ਤੂੰ ਨੀ ਵੱਡਾ ਮੈਂ ਵੱਡਾ ਆ ਉਹ ਬੰਦੇ ਦੀ ਗੱਲ ਫੇਰ ਪਾਸ ਹੋ ਗਈ ਕਹਿੰਦੇ ਠੀਕ ਆ ਉਹ ਕਹਿੰਦਾ ਵੀ ਤੂੰ ਰੱਬ ਹੋਊਗਾ ਪਰ ਤੂੰ ਰਹਿੰਦਾ ਕਿੱਥੇ ਆ ਉਹ ਕਹਿੰਦਾ ਮੈਂ ਤੇਰੇ ਦਿਲ ਚ ਰਹਿੰਦਾ ਤੇ ਫੇਰ ਮੈਂ ਹੀ ਵੱਡਾ ਜਿਹਦੇ ਵਿਚ ਰਹਿੰਦਾ ਹੈ ਰੱਬ ਫੇਰ ਅੰਦਰ ਰਹਿੰਦਾ ਨਾ ਸਾਡੇ ਤੇ ਫੇਰ ਅਸੀਂ ਵੱਡੇ ਹੋਏ ਪਰ ਰੱਬ ਥੋੜੀ ਵੱਡਾ ਹੋਇਆ ਇਸ ਕਰਕੇ ਅੱਜ ਵੱਡੇ ਨੇ ਮਾਲਕ ਨੇ ਕਿਰਪਾ ਕੀਤੀ ਅੰਦਰ ਬੈਠੇ ਨੀ ਬਾਹਰ ਨੂੰ ਰੋਸ਼ਨੀ ਕੱਢ ਦਿੱਤੀ 7 ਸਾਲ ਬਾਅਦ ਨਜ਼ਰ ਆਈ ਕੋਈ ਨਾਮ ਦੱਸੋ ਆਪਣਾ ਕੀ ਨਾਮ ਪੁੱਛਦੇ ਤੁਹਾਡੇ ਕੋਲ ਮੇਰਾ ਨਾਮ ਅਜੀਤ ਰਾਮ ਜੀ ਹਾਂ ਕਿਹੜਾ ਪਿੰਡ ਪੰਨੂਰਾ ਜੀ ਤੇ ਇਹ ਕਿੱਥੇ ਗਿਆ ਪਿੰਡ ਪਿੰਡ ਭੋਗਪੁਰ ਲੱਗੇ ਹਾਂ ਭੋਗਪੁਰ ਦੇ ਮਤਲਬ ਉਸ ਤਸੀਲ ਦੇ ਵਿਚ ਪੈਂਦਾ ਨਾ ਹਾਂਜੀ ਹਾਂਜੀ ਤੇ ਕਿੰਨੇ ਚਿਰ ਤੋਂ ਤੁਹਾਨੂੰ ਇਹ ਨਜ਼ਰ ਪਹਿਲੀ ਜਿਹੜੀ ਅੱਖ ਬਣੀ ਆ ਕਿੰਨੇ ਦੇਰ ਬਾਅਦ ਬਣਾਈ ਆ 22 ਅਪ੍ਰੈਲ ਨੂੰ ਬਣਾਈ ਦੇਖੋ ਜੀ ਠੀਕ ਹੈ ਜੀ 22 ਅਪ੍ਰੈਲ ਨੂੰ ਬਣਾਈ ਤੇ ਹੁਣ ਦੂਜੀ ਜਿਹੜੀ ਆ ਉਹ 7 ਤਰੀਕ ਨੂੰ ਬਣਾਈ ਆ ਤੁਹਾਡੀ ਦੂਸਰੀ ਅੱਖ ਵੀ ਬਣ ਗਈ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਦੂਜੀ ਅੱਖ ਵੀ ਬਣਾਵਾਂਗੇ ਤੇ ਹੁਣ ਡਾਕਟਰ ਸਾਹਿਬ ਸਾਹਮਣੇ ਜਰਾ ਅੱਖਾਂ ਖੋਲ ਇਹਨਾਂ ਦੇ ਕਰ ਦਿਓ ਰੋਸ਼ਨੀ ਹੁਣੇ ਹੀ ਕਰ ਦਿਓ ਇਸੇ ਧੰਨ ਧੰਨ ਕਰ ਦਿਓ ਫੜ ਕੇ ਧੁੰਦ ਚੱਕ ਦਿਓ ਸਾਰੀ ਦੇਖੋ ਹੁਣ ਦੁਨੀਆ ਕਿੱਥੇ ਦੀਦੀ ਆ ਤੁਹਾਨੂੰ ਅੱਗੇ ਨਾਲ ਵੀ ਜ਼ਿਆਦਾ ਲੈ ਕੇ ਆ ਸਾਰੀ ਧੁੰਦ ਚੱਕ ਦਿੱਤੀ ਬਾਬਾ ਜੀ ਨੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਦੀ ਕਿਰਪਾ ਹੋਈ ਆ ਪਰ ਸਭ ਤੋਂ ਬਾਅਦ ਚ ਆਏ ਇਹਨਾਂ ਨੂੰ ਫਿਕਰ ਨੀ ਹੁੰਦਾ ਵੀ ਮੈਂ ਅੱਛਾ ਅੱਛਾ ਘੁੰਮ ਗਿਆ ਸੀ ਠੀਕ ਆ ਦੋਸਤਾਂ ਮਿੱਤਰਾਂ ਦਾ ਬਾਬਾ ਜੀ ਦਾ ਧੰਨਵਾਦ ਕਰਦੇ ਸੰਗਤ ਇਹ ਸਾਰਾ ਹੀ ਸੇਵਾ ਜਿਹੜੀ ਆ ਸੰਗਤ ਏਡ ਵੱਲੋਂ ਹੋਈ ਆ
और इना बुजुर्गां नूं दोहां अखां दे विच रोशनी मालक ने कृपा कर दित्ती आ ते अज दूसरी अख दा वी कल 7 तरीक नूं इहनां दा प्रश्न हो गया ते अज इहनां नूं सारा इत्थों सारी दुनिया दिस रही आ सारे लोग दिस रहे पोते पोतियां पड़ोते सारा कुछ दिस रहा अज ते इह खुशी दे विच ही पिंड च घुम्मी जांदे टोल के लैके आए बाबा जी नूं ते हुण तुसीं संगत दा वी धन्नवाद करो ते उस मालक दा वी धन्नवाद करो मैं संगत का भी धन्नवाद करदा मालक का भी करदा बाबा जी का भी करदा बहुत बहुत चलो सानू मधु जी मिल गया सारा कुछ चलो सानू सब रूप जी मिल जाता हुंदा ना सानू उदा ही मिल गया सारा कुछ तो बहुत बहुत धन्नवाद मालक कृपा करे और बीबी जी इन्हां दी दो ही अखां सी 7 महीने इन्हां दिसिया नहीं ते अज इन्हां दी अख बनाती इन्हां नूं दसो मेरे वांगू तू भी मेरे वर्गी हो जा कह दो तू भी मेरे वर्ग ही हो जा बीबी तू भी मेरे सत्ती महीने सत्ता महीने बाद सत्ता महीने बाद महाराज जी मैं दसना चाहनी कि जेड़ा सरदार अजीत सिंह जी हुण आए साडे विच पटौंदे तो इन्हां दा जेड़ा पहली अख दा ऑपरेशन सी ओह 22/4 नूं होया सीगा 22 अप्रैल नूं होया सी ते इन्हां दी नजर बिलकुल सही आ ਤੇ ਜਿਹੜਾ ਦੂਸਰੀ ਅੱਖ ਦਾ ਆਪਰੇਸ਼ਨ ਹੋਇਆ 8/5 ਨੂੰ ਹੋਇਆ ਮਤਲਬ ਕੱਲ ਆਪਰੇਸ਼ਨ ਹੋਇਆ ਕੱਲ ਹੋ ਗਿਆ ਸਰ ਤੇ ਦੋਨੋਂ ਅੱਖਾਂ ਦਾ ਜਿਹੜਾ ਆਪਰੇਸ਼ਨ ਦੋਨੋਂ ਕਾਰ ਇਹਨਾਂ ਦੇ ਕੋਲ ਆ ਦੋਨੋਂ ਲੈਂਸ ਦੇ ਜਿਹੜੇ ਨੰਬਰ ਇਹਨਾਂ ਦੇ ਦਵਾਈਆਂ ਵੀ ਕੋਲ ਆ ਸੀ ਸੰਭਾਲ ਕੇ ਕੋਲ ਆ ਤੋ ਇਸ ਕਰਕੇ ਇਹ ਦੋਨੋਂ ਜਿਹੜੇ ਲੈਂਸ ਆ ਇੱਕ ਮੇਰੇ ਖਿਆਲ 10 ਦਿਨ ਦੇ ਬਾਅਦ ਦੇ ਨਾਲ ਹੀ 12 ਦਿਨ ਦੇ ਬਾਅਦ ਦੇ ਨਾਲ ਹੀ ਦੋਨੋਂ ਅੱਖਾਂ ਠੀਕ ਕਰਤੀਆਂ ਤੋ ਬੜਾ ਵੱਡਾ ਮਹਾਰਾਜ ਦਾ ਆਸ਼ੀਰਵਾਦ ਆ ਸੰਤ ਪ੍ਰੀਤਮ ਦਾਸ ਜੀ ਮਹਾਰਾਜ ਦਾ ਔਰ ਬਾਬਾ ਜੀ ਦਾ ਤੋ ਮਹਾਰਾਜ ਜੀ ਆ ਦੋਨੋਂ ਕਾਰ ਪ੍ਰੀਆ ਸੁਣੀ ਇੱਕ ਗੱਲ ਮੈਂ ਕਹਿਣ ਲੱਗਾ ਹਾਂਜੀ ਸਾਡਾ ਇੱਕ ਬਜ਼ੁਰਗ ਸੀ ਚੰਦੇਲੀ ਤੋਂ ਹਾਂਜੀ ਆਪਣੇ ਮਾਲਪੁਰ ਦੇ ਲਾਗੇ ਆ ਪਿੰਡ ਚੰਦੇਲੀ ਤੋ ਬਾਬਾ ਜੀ ਕਹਿਣ ਲੱਗੇ ਚੱਲ ਵੀ ਆਪਾਂ ਤੈਨੂੰ ਹਰਿਦੁਆਰ ਨੂੰ ਲੈ ਕੇ ਚੱਲੀਏ ਇੱਕ ਮਿੰਟ ਕਹਿੰਦੇ ਚੱਲ ਤੈਨੂੰ ਹਰਿਦੁਆਰ ਇਸ਼ਨਾਨ ਕਰਾ ਕੇ ਜਾਈਏ ਤੇ ਮੇਰੇ ਨਾਲ ਚੱਲ ਉਹ ਹੁਣ ਸਫ਼ਰ ਲੰਮਾ ਸੀ ਕਦੀ ਵਿਚਾਰਾ ਗੱਡੀ ਚ ਬੈਠਾ ਨਹੀਂ ਸੀ ਜਦੋਂ ਜਲੰਧਰੋਂ ਬੈਠਾ ਨਾ ਹਰਿਦੁਆਰ ਨੂੰ ਤੇ ਅੰਬਾਲੇ ਗਿਆ ਤੇ ਉਹ ਵਿਚਾਰਾ ਘੁੰਮਦਾ ਤੇ ਇੱਕ ਮਾਤਾ ਬੈਠੀ ਉਹ ਕਹਿੰਦੇ ਬੀਬੀ ਜੀ ਤੁਸੀਂ ਕਿੱਥੋਂ ਆਏ ਆ ਕਹਿੰਦੇ ਮੈਂ ਤਾਂ ਬੂਟਾ ਮੰਡੀ ਤੋਂ ਆਈ ਜਲੰਧਰੋਂ ਅੱਛਾ ਮੈਂ ਤਾਂ ਕਹਿੰਦਾ ਚੰਦੇਲੀ ਤੋਂ ਆਇਆ ਮਾਲਪੁਰ ਤੋਂ ਤੇ ਮੇਰਾ ਨਾਂ ਆਇਆ ਤੇ ਤੁਹਾਡਾ ਹੋਰ ਕਿੱਦਾਂ ਆਰ ਪਰਿਵਾਰ ਉਹ ਕਹਿੰਦੇ ਆਰ ਪਰਿਵਾਰ ਕਾਹਦਾ ਮੈਨੂੰ ਤਾਂ ਵਿਧਵਾ ਹੋਈ ਨੂੰ 20 ਸਾਲ ਹੋ ਗਏ ਆ ਉਹ ਕਹਿੰਦਾ ਉਹ ਬੜਾ ਕੰਮ ਖਰਾਬ ਹੋਇਆ ਕਹਿੰਦਾ 21 ਸਾਲ ਦਾ ਮੈਨੂੰ ਵਿਧਵਾ ਹੋਈ ਨੂੰ ਉਹ ਬਜ਼ੁਰਗ ਕਹਿੰਦੇ ਤੂੰ ਵੀ ਮੇਰੇ ਵਰਗੀ ਬਣ ਜਾ ਜੇ ਮੈਨੂੰ ਨਜ਼ਰਾਂ ਮਿਲੀ ਆ ਤੈਨੂੰ ਵੀ ਏਦਾਂ ਹੀ ਮਿਲਣ ਨਜ਼ਰਾਂ ਠੀਕ ਹੈ ਨਾ ਮੇਰੇ ਵਰਗੀ ਹੋ ਜਾ ਕਹਿ ਤੂੰ ਵੀ ਕਹਿ ਦੇ ਇੱਕ ਵਾਰੀ ਭੈਣਾਂ ਨੂੰ ਤੂੰ ਵੀ ਮੇਰੇ ਵਰਗੀ ਹੋ ਜਾ ਹਾਂ ਤੈਨੂੰ ਵੀ ਨਜ਼ਰਾਂ ਏਦਾਂ ਮਿਲ ਜਾਣ ਮਾਲਕ ਕਿਰਪਾ ਕਰੇ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬਾਂ ਦਾ ਤੇ ਗੁਰੂ ਇਹਨਾਂ ਦੀ ਹਰੀ ਭਗਤ ਤੁਸੀਂ ਵੀ ਨਾ ਅੱਛਾ ਸਾਨੂੰ ਪਤਾ ਨੀ ਇਹਨਾਂ ਦਾ ਆਓ ਜੋ ਤੁਹਾਡੀ ਵੀ ਨਜ਼ਰ ਦੇਖ ਲਈ ਇੱਥੇ ਆਓ ਮਾੜਾ ਜਿਹਾ ਕਿਉਂਕਿ ਸੰਗਤ ਨੂੰ ਉੱਥੇ ਦੇਖਦੇ ਯੂਰੋਪ ਵਿਚ ਦੇਖਦੇ ਵੀ ਕਿਹਨਾਂ ਕਿਹਨਾਂ ਨੂੰ ਅਸੀਂ ਜਿਹੜੇ ਪੈਸੇ ਭੇਜੇ ਸੀ ਉਹ ਕੋਈ ਰਾਮ ਵੀ ਆ ਰਿਹਾ ਕਿ ਨਹੀਂ ਤੇ ਅਸੀਂ ਦਿਖਾਉਂਦੇ ਹਾਂ ਏਦਾਂ ਦੇ ਦੇਖੋ ਸਭ ਤੋਂ ਪਹਿਲਾਂ ਕੱਲ ਇਹਨਾਂ ਦਾ ਆਪਰੇਸ਼ਨ ਹੋਇਆ ਤੋ ਸਭ ਤੋਂ ਪਹਿਲਾਂ 2 ਮਿੰਟ ਚ ਬਾਹਰ ਆ ਗਏ ਇੱਕ ਮਿੰਟ ਬਸ 2 ਮਿੰਟ ਆਪਾਂ ਹੁਣ ਛੁੱਟੀ ਕਰਨ ਲੱਗਿਆ ਇਹ ਸਾਡਾ ਟਾਈਮ ਸੀਗਾ ਹੁਣ ਤੁਹਾਡਾ ਟਾਈਮ ਆਉਣ ਲੱਗਾ ਕਿਉਂਕਿ ਅਸੀਂ ਉਹਨਾਂ ਨੂੰ ਦੱਸਣਾ ਵੀ ਜਿਹੜੇ ਪੈਸੇ ਭੇਜਦੇ ਆ ਉਹ ਕਹਿਣਾ ਨਾ ਵੀ ਖਰਿਆ ਬਾਬਾ ਜੀ ਗੱਡੀਆਂ ਚ ਤੇਲ ਪਾ ਕੇ ਗੱਡੀਆਂ ਘੁਮਾਈ ਜਾਂਦੇ ਆ ਅੱਜ ਕੱਲ ਗੱਡੀਆਂ ਬਹੁਤ ਬੜਬੜੀਆਂ ਬੜਾ ਤੇਲ ਖਾਂਦੀਆਂ ਤੇ ਉਹ ਕਹਿੰਦੇ ਸਾਡੇ ਖਰਿਆ ਪੈਸਿਆਂ ਦਾ ਤੇਲ ਹੀ ਪਵਾ ਕੇ ਘੁੰਮੀ ਜਾਂਦੇ ਬਾਬੇ ਆਜੋ ਬਾਬਾ ਜੀ ਇੱਥੇ ਆਓ ਅੱਛਾ ਕਿੱਥੇ ਆਓ ਇੱਕ ਮਿੰਟ 7 ਸਾਲ ਬਾਅਦ ਅੱਛਾ ਘਰ ਵਾਲੀ 7 ਸਾਲ ਬਾਅਦ ਦੇਖੀ ਉਹ ਕਹਿੰਦੇ 7 ਸਾਲ ਬਾਅਦ ਮੈਂ ਆਪਣੇ ਘਰ ਵਾਲੀ ਦੇਖੀ ਆ ਓਹੋ ਵਾਹ ਬਈ ਵਾਹ ਮਾਲਕ ਨੇ ਕਿਰਪਾ ਕਰਦੀ ਘਰ ਵਾਲੇ ਤੇ ਦਿਸਦੇ ਆਜੋ ਇੱਥੇ ਆਓ ਬਜ਼ੁਰਗ ਕੀ ਨਾਮ ਤੁਹਾਡਾ ਸੁੱਚਾ ਸਿੰਘ ਤੇ ਕਿੰਨੀ ਦੇਰ ਤੋਂ ਆਪ ਜੀ ਦੀ ਲਾਈਟ 2 ਸਾਲ ਬੰਦ ਸੀ ਇੱਕੋ ਦੂਸਰੇ ਪਾਸੇ ਦਿਸਦਾ ਸੀ ਹਾਂਜੀ ਇੱਕ ਲਾਈਟ ਬੰਦ ਹੁਣ ਜਰਾ ਦੇਖੋ ਤਾਂ ਐਨਕਾ ਹੁਣ ਤਾਂ ਮੈਨੂੰ ਰੰਗ ਦੇਖੋ ਸਾਰੇ ਮੈਨੂੰ ਮਾਲੀ ਦੇ ਦੇ ਰੰਗ ਤਾਂ ਨਹੀਂ ਦੀਦਾ ਰੰਗ ਕੋਈ ਐਨਕ ਲਾ ਕੇ ਦੇਖੋ ਦੇ ਦੇ ਤੱਕ ਦੇਦਾ ਜੀ ਦੇ ਦੇ ਤੱਕ ਦੇਰੇ ਤੱਕ ਦੇਦਾ ਓ ਦੇਖੋ ਬਾਬਾ ਜੀ ਤਾੜੀਆਂ ਲਾਓ ਜੀ ਬਹੁਤ ਵਧੀਆ ਤੇ ਤੁਹਾਨੂੰ ਖੁਸ਼ੀ ਆ ਬਹੁਤ ਸਦੀ ਤੁਸੀਂ ਅਰਦਾਸ ਕਰੋ ਉਹਨਾਂ ਲਈ ਜਿਨ੍ਹਾਂ ਨੇ ਤੁਹਾਨੂੰ ਮਾਇਆ ਭੇਜੀ ਆ ਤੇ ਤੁਹਾਡਾ ਇਲਾਜ ਕਰਾ ਮੈਂ ਰੋਜ਼ ਤੇ ਲੈ ਕੇ ਰਹਾਂਗਾ ਜੀ ਦੁਕਾਨ ਤੇ ਸਕੇ ਪੁੱਤਰ ਨਹੀਂ ਪੁੱਛਦੇ ਨਾ ਕੋਈ ਹੋਰ ਪਰਿਵਾਰ ਪੁੱਛਦਾ ਉਹ ਬਾਰੇ ਪਤਾ ਨਹੀਂ ਨਾ ਤੁਹਾਡੇ ਬਾਰੇ ਉਹਨੂੰ ਪਤਾ ਨਾ ਤੁਹਾਨੂੰ ਉਹਨਾਂ ਦੇ ਬਾਰੇ ਪਤਾ ਤੇ ਮਾਲਕ ਸਾਰਿਆਂ ਦੇ ਅੰਦਰ ਕਿਰਪਾ ਕਰਕੇ ਰੋਸ਼ਨੀ ਦਿੰਦਾ ਇਹ ਮਾਲਕ ਨੇ ਰੋਸ਼ਨੀ ਦਿੱਤੀ ਆ ਕੋਈ ਨਹੀਂ ਦੇ ਸਕਦਾ ਤੇ ਅੱਜ ਕਿੰਨੀ ਦੇਰ ਬਾਅਦ ਨਜ਼ਰ ਆਈ ਤੁਹਾਡੀ 2 ਸਾਲ ਬਾਅਦ 2 ਸਾਲ ਬਾਅਦ ਇਹਨਾਂ ਨੂੰ ਅੱਜ ਦਿਖਾਈ ਦਿੱਤਾ ਕਰੋ ਧੰਨਵਾਦ ਸਾਰਿਆਂ ਦਾ ਧੰਨਵਾਦ ਜੀ ਬਾਬਾ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਕੱਲ ਇਹਨਾਂ ਦਾ ਆਪਰੇਸ਼ਨ ਹੋਇਆ
ਜਦੋਂ ਪਿੰਡ ਚ ਆਏ ਨਾ ਵਾਪਸ ਮੈਂ ਕਿਹਾ ਪ੍ਰਸਿੱਧ ਹੋ ਗਿਆ ਕਹਿੰਦੇ ਜੀ ਹੋ ਗਿਆ ਇੱਕੋ ਹੀ ਪਰਿਵਾਰ ਹੈ ਨਾ ਇਹਨਾਂ ਦੇ ਪਰਿਵਾਰ ਵਿਚੋਂ ਹੀ ਆ ਤੁਹਾਡੇ ਕੋਲ ਪਾਣੀ ਤਾਂ ਨਹੀਂ ਚੈੱਕ ਕਰਾਓ ਕਿਤੇ ਪਾਣੀ ਨਾ ਖਰਾਬ ਹੋ ਜਾਵੇ प्यारो बीबी जी नंदन देवी नंदन देवी बुलंदपुर तो समाज चो चीज जानी मिन्नत करांगे कांग्रेस ने वड्डा स्टेप चुकिया मुबारक मोहन लाल जी एक मिनट हो ध्यान दियो हम दो मिनट लैने हो सब तो पहला जो थो कार्ड दिता ना कोई सर्टिफिकेट नहीं है ए लिखा हुआ भी तुम कि अखा का ख्याल रखना ठीक है एक मिनट तो सब तो पहला जिन्हें डॉक्टर ने साडा प्रश्न किया मदन सूद जी लिखा हुआ और थले कार्ड स्टिकर लगा हुआ मोहरे जेड़ा थोड़े लेंस पिया कल इन्हें कहे भी लेंस का पाया ही नहीं जेड़ा लेंस पिया कार्ड ला दिता ठीक है ना जो मर्जी दे सकते दिखा सकते कल शंका न रहे और दूसरा जेड़ा है दवाइया जेड़िया थानू पांच दिन दी फ्री दित्तियां दवाइया लिया कि नहीं कल जो प्रश्न किन्ने दिन दी हां पांच दिन दी दवाई खा के डॉक्टर साहब कदों बुलाया इन्हां नूं शनिवार सारे ने इत्थे आना रोके जमाना चाहे आना पड़ेगा सारे काम छड के आना पवे वोटा पैदियां हो जमाना रोकदा ना अजकल खुदा नहीं रोकदा किसे अजकल जमाना ही रोकदा कई कंडे खड़ारने साडे ही सारे ए दवाइया जेडिया थानू दित्तियां पांच दिन दियां और डॉक्टर साहब ने थानू बुलाया किदन शनिवार तरीक किन्नी है उदन हां 13 तरीक नू सारे ने आना ठीक है ना सारे ने अपनी अखा द्वारा चेक करानी नतीजा गलां का ख्याल रखना अखा दे कैंप दे मरीजां दा मुआयना ते दवाई मुफ्त दित्ती जावेगी तुहाडे कोल पैसा तां नहीं आ किसे दे मरीजां दा आपरेशन होवेगा उन्हां नू लेंस ते आपरेशन दी दवाई पांच दिन दी दित्ती जावेगी थानू पांच दिन राती खादी सौण लगियां दवाई सवेरे खाली पेट जिन्हां नहीं खादी हथ खड़ा करो मरीजा नू दवाई डॉक्टर की हदायत अनुसार खानी पवेगी ठीक है ना जिदा जिदा डॉक्टर क्या खाली पेट खानी होर दवाई खानी फिर समझा देंगे आपरेशन तो बाद मरीजा ने जिथे धूड़ होवे और धुआं होवे धुप होवे तो उठे नहीं जाना पानी नहीं अखा च मारना
ਸੱਟ ਲੱਗਣ ਤੋਂ ਆਪਣਾ ਬਚਾਅ ਕਰਨਾ ਠੀਕ ਹੈ ਬੱਚਿਆਂ ਨੂੰ ਲਾਗੇ ਨਹੀਂ ਆਉਣਾ ਪਸ਼ੂਆਂ ਦੇ ਲਾਗੇ ਨਹੀਂ ਜਾਣਾ ਪਸ਼ੂ ਹੀ ਪੂਛ ਮਾਰਦੇ ਹੁੰਦੇ ਆ ਉਹ ਭਾਵਾਂ ਨਿਆਣਾ ਸਮਝ ਲਓ ਚਾਹੇ ਬੋਲਦਾ ਠੀਕ ਹੈ ਨਾ ਬੰਦਾ ਹੱਥ ਮਾਰਦਾ ਉਹ ਪੂਛ ਮਾਰਦੇ ਆ ਅੱਖ ਦਾ ਨੁਕਸਾਨ ਕਿਹਦਾ ਹੁੰਦਾ ਅੱਖ ਦਾ ਨੁਕਸਾਨ ਕਿਹਦਾ ਹੁੰਦਾ ਹਾਂ ਠੀਕ ਹੈ ਆਪਣਾ ਆਪ ਬਚਾ ਕੇ ਰੱਖਣਾ ਉਹਨਾਂ ਤੋਂ ਮਰੀਜ਼ਾਂ ਨੇ ਆਪਣੀ ਅੱਖਾਂ ਦਾ ਵਾਇਨਾ ਡਾਕਟਰ ਦੇ ਦਿੱਤੇ ਸਮੇਂ ਅਨੁਸਾਰ ਕਰਨਾ ਸਾਨੂੰ 13 ਤਰੀਕ ਸ਼ਨੀਵਾਰ ਨੂੰ ਬੁਲਾਇਆ ਠੀਕ ਹੈ ਨਾ ਉਹ ਤੁਹਾਡੇ ਭਾਈ ਚੈੱਕ ਕਰਨੀ ਅੱਖਾਂ ਫਿਰ ਜਿਹੜੀ ਦਵਾਈ ਤੁਸੀਂ ਨਾ ਪਾਓਗੇ ਤੇ ਫਿਰ ਤੁਹਾਨੂੰ ਕੋਈ ਹੋਰ ਦਵਾਈ ਬਦਲ ਕੇ ਦੇਵਾਂਗੇ ਤੇ ਜਿਹਦੇ ਨਾਲ ਹੋਰ ਠੀਕ ਤੁਸੀਂ ਵਧੀਆ ਹੋਵੋ ਤੁਸੀਂ 32 ਦਿਨ 35 ਦਿਨ ਦੀ ਦਵਾਈ ਸਾਡੀ 35 ਦਿਨ ਦਵਾਈ ਤੁਸੀਂ ਕੋਰਸ ਕਰ ਲਿਆ ਤੇ ਫਿਰ ਮੁੜ ਕੇ ਕਿਸੇ ਪਾਸੇ ਜਾਣ ਦੀ ਜ਼ਰੂਰਤ ਨਹੀਂ ਤੇ ਜੇ ਤੁਹਾਡੀ ਮਰਜ਼ੀ ਹੋਇਆ ਕਰੋ ਆ ਜਾ ਕਰੋ ਡਾਕਟਰ ਨੂੰ ਚੈੱਕ ਕਰਾ ਜਾ ਕਰੋ ਪਰ ਲੋੜ ਨਹੀਂ ਰਹਿਣੀ ਜੇ 35 ਦਿਨ ਤੁਸੀਂ ਦਵਾਈ ਵਧੀਆ ਤਰੀਕੇ ਨਾਲ ਆਪਣੀ ਅੱਖਾਂ ਚ ਪਾ ਲਈ ਠੀਕ ਹੈ ਨਾ ਤੇ ਸਾਰਿਆਂ ਨੂੰ ਬੇਨਤੀ ਆ ਜੇ ਇਹਨਾਂ ਦੇ ਵਿੱਚ ਅਣਗਹਿਲੀ ਹੋਈ ਬ੍ਰੋਕਰ ਹਦਾਇਤਾਂ ਵਿੱਚੋਂ ਕਿਸੇ ਨੇ ਵੀ ਇਹਨਾਂ ਵਿੱਚ ਕੋਈ ਅਣਗਹਿਲੀ ਕੀਤੀ ਫਿਰ ਤੁਸੀਂ ਖੁਦ ਜੇ ਜਿਆਦਾ ਪੋਤੇ ਪਾਤੇ ਖੜਾਉਣੇ ਸ਼ੁਰੂ ਕਰ ਦਿੱਤੇ ਨਿਆਣੇ ਖੜਾਉਣੇ ਤੇ ਗੜਬੜ ਹੋ ਸਕਦੀ ਹੈ ਠੀਕ ਹੈ ਦੂਰ ਰਹਿਣਾ ਤੁਹਾਡੇ ਆਪਣੇ ਆਪ ਨੂੰ ਸੰਭਾਲੋ ਪਹਿਲਾਂ ਤੁਸੀਂ ਠੀਕ ਹੈ ਤੇ ਸਭ ਕੁਝ ਹੀ ਠੀਕ ਹੈ ਜੇ ਦਿੱਲੀ ਨੂੰ ਜਾਣਾ ਤਾਂ ਕਿੱਥੋਂ ਪਤਾ ਲੱਗੂ ਕਿੰਨੀ ਦੂਰ ਹੈ ਦਿੱਲੀ ਕਿੱਥੋਂ ਪਤਾ ਕਰਾਂਗੇ ਹੈਂ ਉਹ ਤੋਂ ਜਾ ਕੇ ਆਪਣੇ ਜਲੰਧਰ ਅੱਡੇ ਤੋਂ ਹਾਂ ਜਿੱਥੋਂ ਤੁਸੀਂ ਖੜੇ ਆ ਉੱਥੋਂ ਮਿਲਣਾ ਕਿੱਥੇ ਜਾਣਾ ਦਿੱਲੀ ਇੱਥੋਂ ਕਿੰਨੀ ਦੂਰ ਹੈ ਇਸੇ ਤਰ੍ਹਾਂ ਆਪਣੇ ਆਪ ਨੂੰ ਪਹਿਲਾਂ ਸਹੀ ਰੱਖਣਾ ਆਪਣੇ ਆਪ ਤੋਂ ਸ਼ੁਰੂ ਹੋਣਾ ਸਾਰਾ ਕੁਝ ਨਹੀਂ ਪਤਾ ਲੱਗਣਾ ਕਿਸੇ ਨੂੰ ਕੁਝ ਨਹੀਂ ਦੱਸਣਾ ਇਸ ਕਰਕੇ ਆਪਾਂ ਆਪਣੀ ਸਿਹਤ ਦਾ ਖਿਆਲ ਰੱਖੀਏ ਤੁਸੀਂ ਆ ਤੇ ਬਹੁਤ ਵਧੀਆ ਸਾਰਾ ਕੁਝ ਤੇ ਹੁਣ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜਿਹੜਾ ਉਧਰ ਗਏ ਆ ਤੇ ਸਾਡੇ ਕੋਲ ਬੀਬੀ ਜੀ ਆਏ ਆ ਅੱਛਾ ਆ ਗਏ ਤੁਸੀਂ ਲੋਕ ਚਲੋ ਇਹਨਾਂ ਟਾਈਮ ਦਿੰਦੇ ਜੀ ਤੁਹਾਨੂੰ ਦਵਾਈਆਂ ਸਮਝਾਉਣਗੇ ਉਸ ਤੋਂ ਬਾਅਦ ਬੀਬੀ ਜੀ ਤੁਸੀਂ ਇਹਨਾਂ ਦਾ ਦੂਜਾ ਪੈਨਸ਼ਨ ਤੋਂ ਜੀ ਵੀ ਤੁਹਾਡੀ ਬਹੁਤ ਸੇਵਾ ਕਰਦੀ ਹੈ ਹਸਪੀਟਲ ਇਹਨਾਂ ਨੇ ਬਣਾਇਆ ਹੋਇਆ ਤੇ ਬਾਬਾ ਜੀ ਦੀ ਕਿਰਪਾ ਨਾਲ ਬਣਿਆ ਹੋਇਆ ਸਾਰਾ ਹਸਪੀਟਲ ਹੈ ਇੰਨੇ ਬਿਨੇ ਦਾ ਆਪਰੇਸ਼ਨ ਕਰਾਉਂਦੇ ਆ ਕਿ ਤੁਹਾਨੂੰ ਕੀ ਦੱਸਿਆ ਅਸੀਂ ਵੀ ਦੇਖ ਦੇਖ ਕੇ ਇੰਨਾ ਹੈਰਾਨ ਹੁੰਦੇ ਆ ਕਿ ਕਿੰਨਾ ਵਧੀਆ ਲੱਗਦਾ ਹੁਣ ਇੰਨੇ ਬੰਦਿਆਂ ਦੇ ਆਪਰੇਸ਼ਨ ਕੀਤੇ ਆ ਤੇ ਕਿੰਨਾ ਪੈਸਾ ਲੱਗਦਾ ਕਿ ਬਾਹਰੋਂ ਵੀ ਸੰਗਤ ਇੰਨਾ ਪੈਸਾ ਭੇਜਦੀ ਹੈ ਹੁਣ ਇਹ ਤਾਂ ਮੈਡਮ ਨੇ ਦੱਸਿਆ ਕਿ ਬੱਚਾ ਛੋਟਾ ਜਿਹਾ 80,000 ਰੁਪਇਆ ਮੰਗਿਆ ਗਿਆ ਸੀ ਉਹਦੇ ਕੋਲ ਹੁਣ ਇੰਨੇ ਬੰਦੇ ਕੋਲੋਂ ਸਾਰਿਆਂ ਕੋਲ 80,000 ਰੁਪਇਆ ਪ੍ਰਾਈਵੇਟ ਵਿੱਚ ਮੰਗਣਗੇ ਲੋਕਾਂ ਕੋਲ ਤੇ ਦੇਖੋ ਕਿੰਨਾ ਪੈਸਾ ਜਾਂਦਾ ਤੇ ਬਾਬਾ ਜੀ ਦੇ ਕੋਲ ਆਏ ਬਿਲਕੁਲ ਫ੍ਰੀ ਕੋਈ ਰੋਟੀ ਦਾ ਪੈਸਾ ਨਹੀਂ ਕੋਈ ਰਹਿਣ ਦਾ ਪੈਸਾ ਨਹੀਂ ਸਭ ਕੁਝ ਦਵਾਈਆਂ ਪਾਈਆਂ ਸਭ ਕੁਝ ਫ੍ਰੀ ਹੈ ਤੁਹਾਡਾ ਠੀਕ ਹੈ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਹੋਣ ਦਿੱਤੀ ਬਾਬਾ ਜੀ ਨੇ ਠੀਕ ਹੈ ਤੇ ਘਰ ਜਾ ਕੇ ਸਿਰਫ ਇੱਕੋ ਹੀ ਗੱਲ ਕਰਨੀ ਆਪਾਂ ਕਿ ਸਿਰਫ ਅਰਦਾਸ ਕਰਨੀ ਹੋਰ ਕੁਛ ਨਹੀਂ ਤੁਹਾਡੇ ਕੋਲ ਮੰਗਦੇ ਸਿਰਫ ਅਰਦਾਸ ਕਰਨੀ ਤੇ ਦਵਾਈਆਂ ਤੁਹਾਨੂੰ ਹੋਰ ਫ੍ਰੀ ਮਿਲਣਗੀਆਂ ਇਸ ਤੋਂ ਬਾਅਦ ਵੀ ਕੋਈ ਖਤਮ ਹੋਣਗੀ ਘਬਰਾਉਣ ਦੀ ਕੋਈ ਲੋੜ ਨਹੀਂ ਦਵਾਈਆਂ ਤੁਹਾਨੂੰ ਫਿਰ ਫ੍ਰੀ ਮਿਲਣਗੀਆਂ ਤੁਸੀਂ ਸਿਰਫ ਦਵਾਈ ਪਾਣੀ ਟਾਈਮ ਨਾਲ ਤੇ ਖਾਣੀ ਟਾਈਮ ਨਾਲ ਤਾਂ ਹੀ ਨਿਗਾਹ ਜਿੰਨੀ ਵੀ ਪਿੱਛੇ ਹੋਏਗੀ 40 ਦਿਨ ਚ ਜਿੰਨੀ ਪਿੱਛੇ ਨਿਗਾਹ ਹੋਏਗੀ ਸਾਰੀ ਵਾਪਸ ਆ ਜਾਏਗੀ ਤੁਹਾਡੀ ਘਬਰਾਉਣ ਦੀ ਕਿਸੇ ਤਰ੍ਹਾਂ ਦੀ ਕੋਈ ਘਬਰਾਉਣ ਦੀ ਕੋਈ ਨਹੀਂ ਹੈਗੀ ਦੱਸ ਤੁਸੀਂ ਇਹ ਕੈਪਸੂਲ ਜਿਹੜਾ ਹੈਗਾ ਸਾਰੇ ਦੇ ਖਾਲੀ ਪੇਟ ਖਾਣਾ ਖਾਲੀ ਪੇਟ ਖਾਣ ਤੋਂ ਬਾਅਦ ਜਿੰਨੀਆਂ ਵੀ ਵਿੱਚ ਲਿਫਾਫੇ ਤੇ ਗੋਲੀਆਂ ਹੈਗੀਆਂ ਧਿਆਨ ਨਾਲ ਦੇਖਣੀਆਂ ਕੋਈ ਰਹਿਣੀ ਨਹੀਂ ਚਾਹੀਦੀ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਖਾਣੀ ਹੈ ਠੀਕ ਹੈ ਸਾਰੀਆਂ ਮੈਂ ਦਵਾਈਆਂ ਤੁਹਾਨੂੰ ਕੱਢ ਕੇ ਦਿਖਾ ਠੀਕ ਹੈ ਬੀਬੀ ਮੈਨੂੰ ਹੁਣੇ ਪੁੱਛ ਰਹੀ ਸੀ ਕਿ ਇਹ ਦਵਾਈ ਕਿੱਦਾਂ ਖਾਣੀ ਉਹ ਕਿੱਦਾਂ ਖਾਣੀ ਤੁਸੀਂ ਕੋਈ 3 ਦਿਨ ਦੀ ਹੈ ਕੋਈ 2 ਦਿਨ ਦੀ ਹੈ ਕੋਈ 5 ਦਿਨ ਦੀ ਹੈ ਤੁਸੀਂ ਸਾਰੀਆਂ ਕੱਢ ਕੇ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਖਾਈ ਜਾਣੀ ਝੋਲਾ ਖਤਮ ਠੀਕ ਹੈ ਜੀ ਕੈਪਸੂਲ ਖਾਲੀ ਪੇਟ ਬਾਕੀ ਗੋਲੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਆਪਣੀ ਸ਼ੂਗਰ ਦੀ ਦਵਾਈ ਬੀਪੀ ਦੀ ਦਵਾਈ ਹਾਰਟ ਦੀ ਗੋਡੇ ਦਰਦ ਦੀ ਥਾਇਰਾਇਡ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਦਵਾਈ ਖਾਂਦੇ ਹੋ ਆਪਣੇ ਡਾਕਟਰ ਤੋਂ ਪੁੱਛੇ ਬਗੈਰ ਬੰਦ ਨਹੀਂ ਕਰਨੀ ਉਹ ਆਪਣੀ ਖਾਈ ਜਾਣੀ ਹੈ ਇਹ ਜਿਹੜੀ ਗੋਲੀਆਂ ਖਤਮ ਹੋ ਜਾਣਗੀਆਂ ਅਗਰ ਜ਼ਰੂਰਤ ਪੈਗੀ ਅਸੀਂ ਤੁਹਾਨੂੰ ਆਪ ਫ੍ਰੀ ਦਾਂਗੇ ਫਿਰ ਤੁਸੀਂ ਆਪਣੇ ਆਪ ਬਾਜ਼ਾਰ ਨਹੀਂ ਖਰੀਦਣੀ ਉਸ ਤੋਂ ਬਾਅਦ ਤੁਹਾਨੂੰ 2 ਤਰ੍ਹਾਂ ਦੇ ਦਾਰੂ ਦਿੱਤੇ ਗਏ ਆ 2 ਲੰਬੀਆਂ ਸ਼ੀਸ਼ੇ ਤੁਹਾਡੇ ਕੋਲ ਉਸੇ ਅੱਖ ਦੇ ਵਿੱਚ ਦਵਾਈ ਪਾਣੀ ਜਿਸ ਅੱਖ ਦੇ ਵਿੱਚ ਤੁਹਾਡੇ ਆਪਰੇਸ਼ਨ ਹੋਇਆ ਜਿੱਦਾਂ ਮੈਂ ਤੁਹਾਡੇ ਅੰਦਰ ਦਵਾਈ ਪਾਈ ਨਾ ਥੱਲੇ ਫੜ ਕੇ ਇੱਦਾਂ ਤੁਸੀਂ ਘਰ ਪਾਣੀ ਵਿੱਚ ਸੂਈ ਨਹੀਂ ਮਾਰਨੀ ਥੱਲੇ ਪਲਕ ਨੂੰ ਦੱਸ ਦਿਓ ਵਿੱਚ ਸੂਈ ਨਹੀਂ ਮਾਰਨੀ ਜ਼ੋਰ ਨਾਲ ਟੱਕਣ ਘੁਮਾਓਗੇ ਆਪਣੇ ਆਪ ਹੀ ਸੁਰਾਖ ਹੋਏਗਾ ਇੱਥੋਂ ਫੜ ਕੇ ਇੱਕ ਬੂੰਦ ਸੁੱਟ ਲੈਣੀ 5 ਮਿੰਟ ਬਾਅਦ ਦੂਸਰੀ ਪਾਣੀ 6-6 ਵਾਰ ਦੋਨੋਂ ਪਾਣੀਆਂ ਦਿਆਣੀ ਜਿਹੜੀ ਮਰਜ਼ੀ ਇੱਕ ਪਹਿਲਾਂ ਪਾ ਕੇ 5 ਮਿੰਟ ਬਾਅਦ ਉਹਨਾਂ ਨੇ ਇੱਕੋ ਸ਼ੀਸ਼ੀ ਜਿਹਨਾਂ ਦੀ ਅੱਖ ਦੀ ਸਫਾਈ ਕੀਤੀ ਹੈ ਨਾ ਜਿਹਨਾਂ ਦੀ ਸਾਫ਼ ਕੀਤੀ ਚਿੱਲੀ ਉਹਨਾਂ ਨੇ ਇੱਕੋ ਸ਼ੀਸ਼ੀ ਹੈ ਉਹਨਾਂ ਕੋਲ 4 ਵਾਰ ਪਾਣਗੇ ਠੀਕ ਹੈ ਜਿਹਨਾਂ ਦਾ ਮਾਸਕ ਕੱਟਿਆ ਅੱਖ ਦੇ ਨਖੂਨਾ ਚੜਿਆ ਸੀ ਉਹਨਾਂ ਨੂੰ ਇੱਕ ਸ਼ੀਸ਼ੀ ਹੋਰ ਦਿੱਤੀ ਹੈ ਉਹ ਵੀ ਨਾਲ 6 ਵਾਰੀ ਪਾਣਗੇ ਠੀਕ ਹੈ ਸ਼ਨੀਵਾਰ ਨੂੰ ਲਿਫਾਫਾ ਵਿੱਚ ਕਾਰਡ ਮਰੀਜ਼ ਦਵਾਈਆਂ ਨਾਲ ਲੈ ਕੇ ਆਉਣੀ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਪਾ ਰਹੇ ਹੋ ਕਿ ਨਹੀਂ ਪਾ ਰਹੇ ਠੀਕ ਹੈ ਭਾਵੇਂ ਪੱਤੇ ਖਾਲੀ ਵੀ ਹੋ ਜਾਣ ਵਿੱਚੇ ਰੱਖਣੇ ਸਾਂਭ ਕੇ ਸ਼ਨੀਵਾਰ ਨੂੰ ਸਵੇਰੇ 9 ਵਜੇ ਤੁਸੀਂ ਇੱਥੇ ਦੁਬਾਰਾ ਫਿਰ ਆਉਣਾ ਅਸੀਂ ਚੈੱਕਅਪ ਕਰਾਂਗੇ ਜਿਹਦੇ ਕੋਈ ਦਵਾਈ ਦੀ ਕਮੀ ਪੇਸ਼ੀ ਹੋਏਗੀ ਅਸੀਂ ਫਿਰ ਦੁਬਾਰਾ ਲਿਜਾਵਾਂਗੇ ਤੁਹਾਨੂੰ ਠੀਕ ਹੈ ਜੀ ਕੋਈ ਗਲਤੀ ਹੋ ਗਈ ਹੋਏ ਸਾਡੇ ਕੋਲ ਤੁਹਾਨੂੰ ਮਾਫ਼ ਕਰਨਾ ਠੀਕ ਹੈ ਜੀ ਹਾਂਜੀ ਹਾਂਜੀ ਉਹਦੇ ਚ ਤੁਸੀਂ ਬੰਦੀ ਦੋਨਾਂ ਚ ਪਾਣੀ ਦੋ ਇਹਨਾਂ ਦੀ 7 ਸਾਲ ਬਾਅਦ ਨਜ਼ਰ ਆਈ ਆ ਹਾਂਜੀ ਉਹਨਾਂ ਦੀ 7 ਮਹੀਨੇ ਬਾਅਦ ਆਈ ਆ
7 ਸਾਲ ਬਾਅਦ ਦੋਹਾਂ ਖੰਡੋਂ ਦੋਨਾਂ ਦੀ ਬਣਾਤੀ ਇਹਨਾਂ ਨੇ ਕਿੱਥੇ ਰਿਹਾ ਹੁਣ ਜਾਰੂ ਦਾ ਦੋਨਾਂ ਦੋਨਾਂ ਚ ਦੋਨਾਂ ਵੀ ਗੱਲ ਥੋੜੀ ਆ ਫੇਰ ਸਮਝਾਵਾਂਗੇ ਬੇਟੋ ਮੈਨੂੰ ਅੰਦਰ ਸਮਝਾਵਾਂਗੇ ਆਪਾਂ ਕਿਹਨਾਂ ਦੀ ਦੋਈ ਹਾਂ ਲਓ ਠੀਕ ਆ ਹੁਣ 2 ਮਿੰਟ ਵਾਸਤੇ ਭੈਣ ਅੰਦਰ ਸਤਿਗੁਰ ਅਰਦਾਸ ਮਹਾਰਾਜ ਕੀ ਜੈ। ਬੀਬੀ ਜੂਨਾ ਦਾ ਇਹਨੂੰ ਫੇਰ ਦੇਖ ਲਈ ਜੈ ਗੁਰਦੇਵ। ਧੰਨ ਗੁਰਦੇਵ ਜੀ। ਸੰਤ ਬਾਬਾ ਪ੍ਰੀਤਮ ਦਾਸ ਜੀ ਮੈਮੋਰੀਅਲ ਚੈਰੀਟੇਬਲ ਟੇਬਲ ਹਾਸਪਿਟਲ ਰਸੂਲਪੁਰ ਵਿਖੇ ਆ ਕੇ ਮਹਾਰਾਜ ਦੇ ਚਰਨੀ ਅੱਜ ਮੱਥਾ ਟੇਕਣ ਆਈ ਹੈ ਜੀ। ਸੰਤ ਬਾਬਾ ਨਿਰਮਲ ਦਾਸ ਜੋੜੇ ਜੀ ਸਾਡੇ ਗੁਰੂ ਨੇ, ਸਾਡੇ ਬੜੇ ਨੇ, ਸਾਨੂੰ ਸੇਧ ਦਿੰਦੇ ਨੇ ਤੇ ਸਾਨੂੰ ਇਹਨਾਂ ਦਰਾਂ ਤੋਂ ਸਭ ਕੁਛ ਪ੍ਰਾਪਤ ਹੁੰਦਾ, ਚਾਹੇ ਉਹ ਹੈਲਥ ਹੈ, ਚਾਹੇ ਉਹ ਹੋਰ ਖੁਸ਼ੀਆਂ ਨੇ ਜੀ, ਕਾਮਯਾਬੀਆਂ ਨੇ। ਤੇ ਅੱਜ ਤੁਹਾਡੇ ਸਾਰਿਆਂ ਚ ਆ ਕੇ ਮੈਨੂੰ ਬਹੁਤ ਮਨ ਦੀ ਖੁਸ਼ੀ ਹੋ ਰਹੀ ਹੈ। ਔਰ ਇਹ ਕਿੰਨਾ ਮਹਾਨ ਕੰਮ ਹੈ ਕਿ ਜਿਸ ਨੂੰ ਜਿੰਨੀ ਇਹਦੀ ਸਿਫਤ ਕੀਤੀ ਜਾਵੇ ਉਹ ਥੋੜੀ ਹੈ, ਕਿਉਂਕਿ ਜੇ ਜੱਗ ਨਜ਼ਰ ਨਾ ਆਇਆ ਤਾਂ ਮਨੁੱਖੀ ਜੀਵਨ ਵੀ ਬਿਲਕੁਲ ਵਿਅਰਥ ਔਰ ਬੇਕਾਰ ਮਹਿਸੂਸ ਹੁੰਦਾ। ਰੱਬ ਪਰਮਾਤਮਾ ਸਾਰਿਆਂ ਨੂੰ ਆਪਣੀ ਕਿਰਿਆ ਸੋਧਣ ਜੋਗਾ ਬਣਾਈ ਰੱਖੇ। ਔਰ ਮੇਰੀ ਵੀ ਦੁਆਵਾਂ ਹੈ ਤੁਹਾਡੇ ਸਾਰਿਆਂ ਦੇ ਨਾਲ ਕਿ ਤੁਹਾਡੀਆਂ ਸਾਰਿਆਂ ਦੀਆਂ ਸਿਹਤ ਔਰ ਤੁਹਾਡੀਆਂ ਅੱਖਾਂ ਬਹੁਤ ਠੀਕ ਰਹਿਣ ਔਰ ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ੀ ਖੁਸ਼ੀ ਔਰ ਬਹੁਤ ਤੰਦਰੁਸਤੀ ਨਾਲ ਬਿਤਾਓ। ਔਰ ਮਹਾਰਾਜ ਜੀ ਦੇ ਚਰਨੀ ਲੱਗ ਕੇ ਜਿਹੜਾ ਇਹ ਕੰਮ, ਇਹ ਮਹਾਨ ਕੰਮ ਹੋ ਰਿਹਾ, ਮੈਂ ਧੰਨਵਾਦ ਕਰਦੀ ਹਾਂ ਉਹਨਾਂ ਵੀਰਾਂ ਦਾ ਜੋ ਯੋਗਦਾਨ ਪਾ ਕੇ ਮਹਾਰਾਜ ਜੀ ਦੇ ਕੋਲ ਆਪ ਧੰਨ ਹੁੰਦੇ ਨੇ। ਅਸੀਂ ਸਾਰੇ ਧੰਨ ਹੁੰਦੇ ਹਾਂ, ਅਸੀਂ ਸੁਭਾਗੇ ਹਾਂ ਕਿ ਅਸੀਂ ਇਹਨਾਂ ਦੇ ਨਾਲ ਜੁੜ ਕੇ ਇਹ ਸਾਰੀਆਂ ਜਿਹੜੀਆਂ ਖੁਸ਼ੀਆਂ ਅਸੀਂ ਪ੍ਰਾਪਤ ਹੈ। ਸਿਹਤ ਦੀ ਖੁਸ਼ੀ ਸਭ ਤੋਂ ਵੱਡੀ ਖੁਸ਼ੀ ਹੈ ਔਰ ਜਿਹਦੀ ਸਿਹਤ ਨਹੀਂ ਹੈ ਤਾਂ ਉਹਦੇ ਵਾਸਤੇ ਸਾਰੀ ਨਿਆਮਤਾਂ ਵਿਅਰਥ ਹੁੰਦੀਆਂ ਨੇ। ਸੋ ਮੈਂ ਬਾਬਾ ਜੀ ਦੇ ਚਰਨਾਂ ਚ ਵੀ ਧੰਨਵਾਦ ਕਰਦੀ ਹਾਂ, ਸੰਤੋਸ਼ ਜੀ, ਡਾਕਟਰ ਸਾਹਿਬ ਔਰ ਸਮੁੱਚਾ ਜੋ ਇਹਨਾਂ ਦਾ ਸਟਾਫ ਹੈ ਉਹਨਾਂ ਨੂੰ ਮੈਂ ਧੰਨਵਾਦ ਕਹਿਣੀ ਹੈ। ਔਰ ਮੈਂ ਵੀ ਇਹਨਾਂ ਦੇ ਨਾਲ ਤੁਹਾਡੇ ਲਈ ਦੁਆਵਾਂ ਦਿੰਦੀ ਹੋਈ, ਦੁਆਵਾਂ ਕਰਦੀ ਹੋਈ, ਤੁਹਾਡੇ ਲਈ ਸੁਖਮੈ ਜੀਵਨ ਦੀ ਕਾਮਨਾ ਕਰਦੀ ਹੋਈ ਆਪਣੇ ਲਈ ਵੀ ਮੈਂ ਮਹਾਰਾਜ ਜੀ ਕੋਲੋਂ ਅੱਜ ਆਸ਼ੀਰਵਾਦ ਲੈਣ ਆਈ ਹਾਂ ਤੇ ਤੁਸੀਂ ਸਾਰੇ ਜਣੇ ਆਪਣੀ ਖੁਸ਼ੀ ਖੁਸ਼ੀ ਆਪਣਾ ਦਵਾਈਆਂ ਪਾਓ ਔਰ ਬੜੀ ਅੱਛੀ ਤਰ੍ਹਾਂ ਸੋਚ ਸਮਝ ਕੇ ਦਵਾਈ ਪਾਉਣ ਚ ਅਣਗਹਿਲੀ ਨਾ ਕਰਿਓ, ਕਿਉਂਕਿ ਅੱਖਾਂ ਜਿਹੜੀਆਂ ਨੇ ਇਹ ਜਦੋਂ ਬਣੀਆਂ ਨੇ ਇਹਦੇ ਵਿੱਚ ਜਿਹੜੇ ਲੰਬੇ ਸਮੇਂ ਲਈ ਜਿਹੜੀ ਦਵਾਈ ਪਾਉਣ ਨੂੰ ਦਿੱਤੀ ਜਾਵੇ ਉਹ ਚ ਅੱਕਣਾ ਨੀ ਵੀ ਹੁਣ ਦਿਖਣ ਲੱਗ ਗਿਆ ਤੇ ਦਵਾਈ ਛੱਡਦੀ ਹੈ, ਤੇ ਦਵਾਈ ਬਰਾਬਰ ਓਨੀ ਲਓ ਜਿੰਨੀ ਦੇਰ ਤੱਕ ਡਾਕਟਰ ਸਾਹਿਬ ਕਹਿੰਦੇ ਨੇ। ਸੋ ਮੈਂ ਇੱਕ ਵਾਰੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਮਹਾਰਾਜ ਜੀ ਤੁਹਾਡੇ ਚਰਨਾਂ ਚ ਮੈਂ ਬਿਲਕੁਲ ਨਮਨ ਕਰਦੀ ਹੋਈ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਵੀ ਮੌਕਾ ਦਿੱਤਾ ਕਿ ਮੈਂ ਇਹਨਾਂ ਦੇ ਸਨਮੁਖ ਹੋ ਕੇ ਆਪਣੀ ਅਰਦਾਸ ਕਰ ਸਕਾਂ। ਜੈ ਗੁਰਦੇਵ। ਧੰਨ ਗੁਰਦੇਵ। ਗੁਰਦੇਵ, ਜਿਸ ਤਰ੍ਹਾਂ ਸਾਰੀ ਸੰਗਤ ਬੜੇ ਪਿਆਰ ਸਤਿਕਾਰ ਦੇ ਨਾਲ ਸੰਤ ਬਾਬਾ ਨਿਰਮਲ ਦਾਸ ਜੀ ਮਾਰਗ ਕੋਲ ਆਸ਼ੀਰਵਾਦ ਲੈ ਰਹੇ ਹੋ ਔਰ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਾਸਪਿਟਲ ਵਿਚ ਆ ਕੇ ਆਪਣੀਆਂ ਸੇਵਾਵਾਂ, ਆਪਣੀ ਸੇਵਾ ਸਾਨੂੰ ਬਖਸ਼ਿਸ਼ ਕਰ ਰਹੇ ਹੋ, ਆਪਣੀਆਂ ਅੱਖਾਂ ਠੀਕ ਕਰਾ ਰਹੇ ਹੋ। ਅੱਜ ਸਾਡੇ ਵਿਚ ਜੋ ਜਲੰਧਰ ਤੋਂ ਲੋਕ ਸਭਾ ਤੋਂ ਮੈਂਬਰ ਪਾਰਲੀਮੈਂਟ ਚੌਧਰੀ ਸੰਤੋਖ ਸਿੰਘ ਜੀ ਜੋ ਸਾਡੇ ਵਿਚ ਨਹੀਂ ਰਹੇ, ਅੱਜ ਉਨ੍ਹਾਂ ਦੇ ਧਰਮ ਪਤਨੀ ਮਿਸਿਸ ਪ੍ਰੋਫੈਸਰ ਕਰਮਜੀਤ ਕੌਰ ਜੀ ਸਾਡੇ ਚ ਪਹੁੰਚੇ ਨੇ ਚੇਚੇ ਤੌਰ ਤੇ ਦੇਖਣ ਆਏ ਹਨ ਕਿ ਬਾਬਾ ਜੀ ਜੋ ਸੇਵਾਵਾਂ ਨਿਭਾ ਰਹੇ ਹਨ, ਮੈਂ ਵੀ ਦਰਸ਼ਨ ਕਰਕੇ ਆਵਾਂ, ਅੱਜ ਤੁਹਾਡੇ ਦਰਸ਼ਨ ਕਰਨ ਆਏ ਹਨ, ਤਾਂ ਅਸੀਂ ਇਨ੍ਹਾਂ ਦਾ ਇੱਥੇ ਹਾਸਪਿਟਲ ਪਹੁੰਚਣ ਦੇ ਜੀ ਆਇਆਂ ਧੰਨਵਾਦ ਰੱਖਦੇ ਹਾਂ, ਕਿਉਂਕਿ ਆਪਣੇ ਕੀਮਤੀ ਸਮੇਂ ਜੋ ਪਹੁੰਚ ਕੇ ਇੱਥੇ ਸਾਨੂੰ ਤੁਹਾਨੂੰ ਦਰਸ਼ਨ ਦੇ ਰਹੇ ਹਨ, ਮਾਹਰ ਦੀਆਂ ਬਲੈਸਿੰਗਸ ਲੈ ਰਹੇ ਹਨ, ਤਾਂ ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਾਬਾ ਜੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ। ਤੁਸੀਂ ਸਾਰੇ ਜਾਣਦੇ ਚੌਧਰੀ ਸੰਤੋਖ ਸਿੰਘ ਜੀ ਜੋ ਮੈਂਬਰ ਪਾਰਲੀਮੈਂਟ ਸਨ ਸਾਡੇ ਵਿਚ ਨਹੀਂ ਰਹੇ, ਉਹਨਾਂ ਦੇ ਇਹ ਧਰਮ ਪਤਨੀ ਹਨ ਪ੍ਰੋਫੈਸਰ ਕਰਮਜੀਤ ਕੌਰ ਚੌਧਰੀ ਚੇਚੇ ਤੌਰ ਪਹਿਲੀ ਵਾਰੀ ਮੇਰੇ ਖਿਆਲ ਹਾਸਪਿਟਲ ਚ ਨਹੀਂ, ਇਹ ਸੈਕਿੰਡ ਟਾਈਮ ਆਏ, ਪਹਿਲਾਂ ਚੌਧਰੀ ਸਾਹਿਬ ਦੇ ਨਾਲ ਵੀ ਆਏ ਹਨ, ਤਾਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਆਖਦੇ ਹਾਂ। ਥੈਂਕ ਯੂ ਵੈਰੀ ਮਚ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਵੀ ਆਏ। ਹਾਂਜੀ।
ਵਧੀਆ ਡਾਕਟਰ ਨੇ ਜੀ ਇਹ ਡਾਕਟਰ ਵਰੀਨਾ ਨੇ ਜੀ ਚੌਧਰੀ ਸਾਹਿਬ ਦੇ ਭਾਣਜੀ ਨੇ ਔਰ ਸਿਵਲ ਹਾਸਪਿਟਲ ਇਹਨਾਂ ਨੇ ਸਕਿਨ ਦੇ ਡਾਕਟਰ ਰਹੇ ਨੇ ਪਰ ਇਹਨਾਂ ਨੇ ਪ੍ਰੀ ਮੈਚਿਓਰ ਰਿਟਾਇਰਮੈਂਟ ਲੈ ਲਈ ਹੁਣ ਆਪਣੀਆਂ ਸੇਵਾਵਾਂ ਸਮਾਜ ਨੂੰ ਦੇ ਰਹੇ ਹਨ ਇਹਨਾਂ ਦਾ ਆਪਣਾ ਕਲੀਨਿਕ ਹੈ ਕਿਸੇ ਨੂੰ ਵੀ ਕੋਈ ਸਕਿਨ ਦੀ ਪ੍ਰੋਬਲਮ ਆ ਕੋਈ ਹੇਅਰ ਦੀ ਪ੍ਰੋਬਲਮ ਆ ਇਹ ਹੇਅਰ ਦਾ ਰੂਟ ਪਲਾਂਟ ਵੀ ਕਰ ਰਹੇ ਮੇਰਾ ਭਤੀਜਾ ਕੈਨੇਡਾ ਤੋਂ ਅੱਗੇ ਕਰਾ ਕੇ ਗਿਆ ਇਹਨਾਂ ਕੋਲੋਂ ਔਰ ਤੁਸੀਂ ਸਾਰਿਆਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ ਤੁਹਾਨੂੰ ਅਸੀਂ ਇਹਨਾਂ ਦਾ ਕੰਟੈਕਟ ਨੰਬਰ ਦੇ ਦਾਂਗੇ ਸਕਿਨ ਦੇ ਚਮੜੀ ਜਿਹੜੇ ਚਮੜੀ ਦੇ ਰੋਗ ਹਨ ਤੁਹਾਡੇ ਉਹ ਸਾਰਿਆਂ ਦਾ ਇਲਾਜ ਕਰਦੇ ਹਨ ਅਸੀਂ ਇਹਨਾਂ ਨੂੰ ਕਵਾਂਗੇ ਹਾਸਪਿਟਲ ਆਪਣੀਆਂ ਸੇਵਾਵਾਂ ਦਿਆ ਕਰੋ ਮਹੀਨੇ ਚ ਬੇਸ਼ੱਕ ਦੋ ਦਿਨ ਸਾਡੇ ਕੋਲ ਆਓ ਸਾਡੇ ਕੋਲ ਅੱਖਾਂ ਦੇ ਹਾਸਪਿਟਲ ਅੱਖਾਂ ਦੇ ਡਾਕਟਰ ਹਫਤੇ ਚ ਇੱਕ ਵਾਰ ਆਉਂਦੇ ਨੇ ਬੁੱਧਵਾਰ ਆਉਂਦੇ ਹਨ ਅਸੀਂ ਇਹਨਾਂ ਨੂੰ ਬੇਨਤੀ ਕਰੀ ਚਾਹੇ ਬੁੱਧਵਾਰ ਹੀ ਆਓ ਘੰਟੇ ਲਈ ਆਓ ਕਿਉਂਕਿ ਮਰੀਜ਼ਾਂ ਨੂੰ ਲੋਕਾਂ ਨੂੰ ਬੜੀ ਪ੍ਰੋਬਲਮ ਹੈ ਚਮੜੀ ਦੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤੁਸੀਂ ਇਹਨਾਂ ਤੋਂ ਚੈੱਕ ਕਰਾ ਸਕਦੇ ਹਾਂ ਅਸੀਂ ਇਹਨਾਂ ਦਾ ਵੀ ਇੱਥੇ ਪਹੁੰਚਣ ਦੇ ਜੀ ਆਇਆਂ ਧੰਨਵਾਦ ਰੱਖਦੇ ਹਾਂ ਇਹਨਾਂ ਦੇ ਹਸਬੈਂਡ ਵੀ ਆਈ ਸਪੈਸ਼ਲਿਸਟ ਨੇ ਉਹ ਵੀ ਅੱਖਾਂ ਦੇ ਡਾਕਟਰ ਨੇ ਉਹ ਸਰਕਾਰੀ ਨੌਕਰੀ ਕਰਦੇ ਹਨ ਉਹ ਸਾਡੇ ਕੋਲ ਇੱਥੇ ਬਹੁਤ ਵਾਰੀ ਆਏ ਹਨ ਬੜੀ ਵਾਰੀ ਸੇਵਾਵਾਂ ਨਿਭਾ ਕੇ ਗਏ ਹਨ ਤੋ ਅਸੀਂ ਇਹਨਾਂ ਨੂੰ ਕਵਾਂਗੇ ਕਿ ਹੁਣ ਛੁਪਕੇ ਬੈਠੇ ਛੁਪੇ ਬੈਠਣ ਨਹੀਂ ਦੇਣਾ ਇਹ ਮਾਤਰ ਸ਼ਕਤੀ ਆ ਔਰ ਨਾਰੀ ਸ਼ਕਤੀ ਆ ਇਹ ਭੈਣਾਂ ਦੀ ਸੇਵਾ ਕਰਨਗੇ ਥੈਂਕ ਯੂ ਹਾਂ ਥੈਂਕ ਯੂ ਹੈਲੋ ਜੀ ਇੱਕ ਰਹਿੰਦਾ ਕਿਸੇ ਦਾ ਹਾਂਜੀ ਬੀਬੀ ਕੁਲਵਿੰਦਰ ਕੌਰ ਹੈਲੋ ਮਾਤਾ ਜੀ ਮੰਨਣਾ ਤੋਂ ਆਪਣੇ ਮਹਿੰਦਰ ਕੌਰ ਮਹਿੰਦਰ ਕੌਰ ਆ ਗਏ ਉਹ ਲੇਟ ਸੀਗੇ ਹਾਂਜੀ ਆ ਗਏ ਬੀਬੀ ਮਹਿੰਦਰ ਕੌਰ ਫੋਟੋ ਖਿਚਾ ਲਓ ਇਹ ਸਾਰੀ ਗਰੁੱਪ ਫੋਟੋ ਆਣੀ ਹਾਂਜੀ ਡਾਕਟਰ ਫੋਟੋ ਖਿਚਾ ਲਓ ਹਾਂਜੀ ਹਾਂਜੀ ਫੋਟੋ ਔਰ ਅਸੀਂ ਧੰਨਵਾਦ ਕਰਦੇ ਹਾਂ ਕੋਈ ਸੇਵਾ ਕਰਦੇ ਹੋਇਆ ਕਮੀ ਲੈ ਗਈ ਹੋਵੇ ਸੁਤੰਤਰ ਨੇ ਰੋਮਨ ਚ ਕਾਲ ਬੈਕ ਕਰਦੇ ਕੋਈ ਵੀ ਰਿਸ਼ਤੇਦਾਰਾਂ ਵਿਚ ਕੋਈ ਪਰਿਵਾਰ ਚ ਕਿਤੇ ਵੀ ਕੋਈ ਪਰੇਸ਼ਾਨੀ ਆ ਤੇ ਉਹ ਤੁਸੀਂ ਉਹਨਾਂ ਨੂੰ ਦੱਸੋ ਉਹ ਆ ਕੇ ਇਸ ਕੈਂਪ ਦੇ ਵਿੱਚ ਆਪਣਾ ਲਾਭ ਉਠਾ ਸਕਦੇ ਆ ਆਪਣੀ ਜ਼ਿੰਦਗੀ ਵਧੀਆ ਜਿਹੜਾ ਬਜੁਰਗ ਆ 7 ਸਾਲ ਪਿਛਲੀ ਕੋਟੀ ਚ ਲੰਮੇ ਪੈ ਰਹੇ ਪਿਛਲੀ ਕੋਟੀ ਵਿੱਚ ਕਿਉਂਕਿ ਦਿਸਦਾ ਕੁਛ ਨੀ ਕੀ ਕਰਨਾ ਸੀਗਾ 7 ਸਾਲ ਨਜ਼ਰ ਆਈ ਦੋਨੋਂ ਪੈਰ ਹੁਣ ਮਾਲਕ ਦੀ ਕਿਰਪਾ ਆ ਔਰ ਫਿਰਨੀਆਂ ਤੇ ਘੁੰਮਦੇ ਆ 7 ਸਾਲ ਨਜ਼ਰ ਦੋਨੋਂ ਪੈਰ ਹੁਣ ਦਿਖਾਇਆ ਹੁਣ ਮੈਂ ਠੀਕ ਆ ਦੋਨੋਂ ਕੋ ਠੀਕ ਕਰਕੇ ਮਾਲਕ ਦੀ ਕਿਰਪਾ ਲੱਭਾ ਤਾਂ ਨਹੀਂ ਮਾਰਿਆ ਘਰ ਵਾਲਿਆਂ ਨਾਲ ਦੀ ਆ ਕੇ ਵੀ ਦੇਖ ਲੈ ਹੁਣ ਹੈ ਮਾਲਕ ਦੀ ਕਿਰਪਾ ਆ ਬਹੁਤ ਵਧੀਆ ਸਾਰਿਆਂ ਤੇ ਇਦਾਂ ਦੀ ਦ੍ਰਿਸ਼ਟੀ ਪਰਮਾਤਮਾ ਰੱਖੇ ਔਰ ਸਾਰਿਆਂ ਨੂੰ ਤੰਦਰੁਸਤੀ ਦੇਵੇ ਕਿਉਂਕਿ ਗੁਰੂ ਅਰਦਾਸ ਮਹਾਰਾਜ ਜੀ ਕਹਿੰਦੇ ਕਿ ਵਧੀਆ ਜੇ ਜੀਵਨ ਹੈ ਤਾਂ ਵਧੀਆ ਸਾਨੂੰ ਜੀਣ ਦਾ ਵੀ ਢੰਗ ਦਿਓ ਸਾਡੇ ਕੋਲ ਸਰਦਾਰ ਸਾਹਿਬ ਸੀ ਇੱਕ ਤੇ ਉਹ ਬੜੇ ਵਿਦਵਾਨ ਸੀਗੇ ਤੇ ਉਹਨਾਂ ਦੀਆਂ ਅੱਖਾਂ ਉਹਦੇ ਵਿੱਚ ਪ੍ਰੋਬਲਮ ਆ ਗਈ ਕਿਉਂਕਿ 500 ਸਾਹਿਬ ਦੇ ਪਾਠ ਕਰਦੇ ਸੀ ਆਪਾਂ ਕਿੰਨਾ ਕਰਦੇ ਬਈ ਆਪਾਂ ਜਪੁਜੀ ਸਾਹਿਬ ਵੀ ਨੀ ਪੜ੍ਹਦੇ ਮੂਲ ਮੰਤਰ ਵੀ ਨੀ ਕਰਦੇ ਗੁਰੂ ਮੰਤਰ ਵੀ ਨੀ ਕਰਦੇ ਉਹ ਸੁਖਨੀ ਸਾਹਿਬ ਦੇ 5 ਪਾਠ ਰੋਜ਼ ਕਰਦੇ ਸੀਗੇ ਉਹ ਜਦੋਂ ਪਰੇਸ਼ਾਨੀ ਹੋਈ ਅੱਖਰ ਦੋ ਦੋ ਦਿਸਣ ਲੱਗ ਪਏ ਤੇ ਉਹਨਾਂ ਨੇ ਸਿੰਧ ਡਾਕਟਰ ਨੂੰ ਦਿਖਾਇਆ ਡਾਕਟਰ ਸਾਹਿਬ ਕਹਿਣ ਲੱਗੇ ਵੀ ਮੈਂ ਤੁਹਾਡਾ ਇਲਾਜ ਕਰੂੰਗਾ ਲੈਂਸ ਪਾਊਂਗਾ ਪਰ 1.5 ਲੱਖ ਰੁਪਇਆ ਲੱਗੇਗਾ 1.5 ਲੱਖ ਰੁਪਇਆ ਲੱਗੇਗਾ ਤੇ ਦੋਹਾਂ ਅੱਖਾਂ ਦੇ ਵਿੱਚ ਮੈਂ ਠੀਕ ਕਰ ਦੂੰਗਾ ਤੋ ਫਿਰ ਮੇਰੇ ਕੋਲ ਆਏ ਤੇ ਮੈਂ ਡਾਕਟਰ ਜੀ ਮੇਰੇ ਕੋਲ ਹੀ ਖੜੇ ਕਿੱਥੇ ਹਰੀ ਆਓ ਨਾ ਇੱਧਰ ਆਓ ਤੇ ਇਹਨਾਂ ਦੇ ਕੋਲ ਮੈਨੂੰ ਲੈ ਕੇ ਆਇਆ ਗਿਆਨੀ ਜੀ ਸਾਡੇ ਸੀ ਬੜੇ ਪਿਆਰੇ ਤੇ ਮੈਂ ਉਹਨਾਂ ਨੂੰ ਜਦੋਂ ਉਹਨਾਂ ਨੇ ਚੈੱਕ ਕੀਤਾ ਕਹਿੰਦੇ ਵੀ ਵਾਕਿਆ ਤੁਹਾਡੀ ਅੱਖ ਠੀਕ ਕਰਨੀ ਆ ਤੇ ਕਰਾਉਣੀ ਪੈਣੀ ਤੁਹਾਨੂੰ ਉਹ ਕਹਿੰਦੇ ਲੋੜ ਤਾਂ ਹੈ ਨੀ ਕਹਿੰਦੇ ਜੇ ਲੋੜ ਨਹੀਂ ਤੇ ਮਾਲਕ ਨੇ ਤੁਹਾਨੂੰ ਜੀਵਨ ਦਿੱਤਾ ਆ ਤੇ ਜਿੰਨਾ ਚਿਰ ਜੀਵਨ ਦਿੱਤਾ ਉਨਾ ਚਿਰ ਵਧੀਆ ਜੀਵੋ ਹਰਿਆਵਲੀ ਦੇਖੋ ਕੁਦਰਤ ਦੀ ਨੇਚਰ ਦੇਖੋ ਸਾਰਿਆਂ ਨੂੰ ਤੇ ਉਹਦੇ ਅਸੀਂ ਦਿਖਾਵਾਂਗੇ ਵਧੀਆ ਕਰਕੇ ਤੇ ਉਹਨਾਂ ਨੇ ਇੱਥੋਂ ਫਿਰ ਅੱਖਾਂ ਪੜਾਈਆਂ ਕਿਉਂਕਿ ਜੇ ਪਰਮਾਤਮਾ ਨੇ ਸਾਨੂੰ ਜੀਵਨ ਦਿੱਤਾ ਸਵਾਸ ਦਿੱਤੇ ਤੇ ਆਪਾਂ ਨੇਚਰ ਵਧੀਆ ਦੇਖੀਏ ਆਪਾਂ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਜੀਏ ਸੋ ਆਓ ਮਾਲਕ ਕਿਰਪਾ ਕਰੇ ਤੁਹਾਨੂੰ ਸਾਰਿਆਂ ਦਾ ਤੁਹਾਡਾ ਧੰਨਵਾਦ ਔਰ ਮਾਲਕ ਨੇ ਤੁਹਾਨੂੰ ਕਿਸੇ ਦੀ ਅੱਖਾਂ ਚ ਲਾਲੀ ਤਾਂ ਨਹੀਂ ਆਈ ਗੁੱਸੇ ਕਰਕੇ ਤਾਂ ਕਈ ਵਾਰੀ ਆ ਜਾਂਦੀ ਹੈ ਪਾਣੀ ਤਾਂ ਨਹੀਂ ਅੱਖਾਂ ਚ ਆਇਆ ਕੋਈ ਠੀਕ ਆ ਸੋ ਕੋਈ ਨੀ 4 ਦਿਨ ਤੱਕ ਤੁਸੀਂ ਦੇਖੋ ਜੇ ਲਾਲੀ ਕਿਸੇ ਨੂੰ ਆਈ ਆ ਜੇ ਅੱਖਾਂ ਚੋਂ ਪਾਣੀ ਆ 4 ਦਿਨ ਤੋਂ ਬਾਅਦ ਸ਼ਿਕਾਇਤ ਕਰਿਓ ਕਿਉਂਕਿ 4 ਦਿਨ ਦਾ ਤੁਹਾਡਾ ਕੋਰਸ ਆ ਕੁਛ ਵੀ ਹੋਦਾ ਲਾਲੀ ਵੀ ਆ ਸਕਦੀ ਅੱਖਾਂ ਚੋਂ ਪਾਣੀ ਵੀ ਆ ਸਕਦਾ ਘਬਰਾਉਣਾ ਨਹੀਂ ਠੀਕ ਹੈ ਨਾ ਤੋ ਸਾਡੇ ਵਿੱਚ ਡਾਕਟਰ ਸਾਹਿਬ ਆਏ ਆ ਸਕਿਨ ਦਾ ਮਤਲਬ ਆ ਚਮੜੀ ਆ ਖਲੂ ਦੇ ਰਹਿੰਦੇ ਨਾ ਇੱਕ ਨਹੰਗ ਸੀ ਉਹਦੇ ਨਾ ਖੁਰਕ ਹੋ ਗਈ ਏਦਾਂ ਖੁਰਕੋ ਖੁਰਕੀ ਜਾਵੇ ਖੁਰਕੀ ਜਾਵੇ ਤੋ ਦੂਜਾ ਨਾਂਗ ਇਹਦਾ ਕੀ ਕਰਦਾ ਕਹਿੰਦਾ ਮੇਰੇ ਜੀ ਪਤਾ ਨੀ ਵਿੱਚ ਘੋੜ ਦੌੜ ਬਹੁਤ ਹੋ ਰਹੀ ਆ ਜੂਆ ਕਈ ਵਾਰੀ ਪੈ ਜਾਂਦੀ ਹੈ ਨਾ ਕਹਿੰਦਾ ਘੋੜ ਦੌੜ ਬਹੁਤ ਹੋ ਰਹੀ ਆ ਤੋ ਮੈਂ ਠੀਕ ਕਰਦਾ ਆਪਣੀ ਛਾਉਣੀ ਠੀਕ ਕਰਦਾ ਉਹ ਕਹਿੰਦਾ ਕਿੱਥੇ ਹੋ ਰਹੀ ਕਹਿੰਦਾ ਛਾਉਣੀ ਵਿੱਚ ਇਹ ਸਰੀਰ ਨੂੰ ਛਾਉਣੀ ਕਹਿੰਦੇ ਆ ਵੀ ਘੋੜ ਦੌੜ ਜਿਹੜੀ ਜੂਆ ਪੈ ਜਾਂਦੀ ਨਾ ਦੌੜ ਆ ਤੋ ਫਿਰ ਜਾ ਕੇ ਨਹਾਉਣਾ ਹੈ ਜੀ ਲਿੱਦਰ ਦੇ ਨਾਲ ਉਹੀ ਹੋਣਾ ਤੋ ਫਿਰ ਦੂਜਾ ਨਹਾ ਪਤਾ ਕੀ ਕਹਿੰਦਾ ਯਾਰ ਛਾਉਣੀ ਬਦਲ ਲਾ ਤੂੰ ਮਤਲਬ ਕੁੜਤਾ ਪੁੱਠਾ ਪਾ ਲਾ ਉਹਨੂੰ ਕਹਿੰਦੇ ਛਾਉਣੀ ਬਦਲਣਾ ਕਈ ਵਾਰੀ ਖੁਰਕ ਹੁੰਦੀ ਰਹੀ ਪਰੇਸ਼ਾਨੀ ਉਦਾਂ ਹੀ ਨਾ ਕਈਆਂ ਦੇ ਨਹਾਉਣ ਤੋਂ ਵੀ ਇਹ ਐਲਰਜੀ ਹੋ ਜਾਂਦੀ ਆ ਇਸ਼ਨਾਨ ਪਾਣੀ ਕਰੋ ਵਧੀਆ ਅੱਜ ਕੱਲ੍ਹ ਤਾਂ ਸਾਬਣ ਹੀ ਬਹੁਤ ਵਧੀਆ ਇੰਨੀ ਕੁ ਟਿੱਕੀ ਤੁਸੀਂ ਲਾਓ ਇੱਕ ਵਾਰੀ ਮੇਰੇ ਕੋਲ ਲੈ ਕੇ ਆਇਆ ਤੇ ਮੈਂ ਉਹ ਸਾਬਣ ਦੀ ਇੱਕ ਟਿੱਕੀ ਵਿੱਚ ਚੱਕ ਲਈ
ਉਹ ਮੈਂ ਕਿਹਾ ਮੈਨੂੰ ਦੇਖ ਕਹਿੰਦਾ ਜੀ ਇਹ ਸੱਪ ਨੇ ਤੁਹਾਡੇ ਵਾਲਾ ਨੀ ਮੈਂ ਕਿਹਾ ਇਹ ਤਾਂ ਕੁੱਤਿਆਂ ਨੂੰ ਲੜਾਈ ਜਾਂਦਾ ਉਹ ਮੈਂ ਕਿਹਾ ਚੱਲ ਤੂੰ ਕੁੱਤਿਆਂ ਨੂੰ ਭਰਾਵਾ ਨਾ ਪਰ ਲੋਕੀ ਕੁੱਤਿਆਂ ਨੂੰ ਨਲਾਉਂਦੇ ਵਧੀਆ ਸਾਬਣ ਦੇ ਨਾਲ ਤੇ ਇੱਕ ਵਾਰੀ ਮੈਂ ਚਲੇ ਗਿਆ ਉੱਥੇ ਇੰਗਲੈਂਡ ਚਲੇ ਗਿਆ ਤੇ ਉਹਨਾਂ ਮੈਨੂੰ ਕਹਿੰਦੇ ਆਪਾਂ ਕੁਛ ਸ਼ੋਪਿੰਗ ਕਰਨ ਚੱਲੀਏ ਮੈਂ ਜਾਂਦਾ ਮੇਰੀ ਦਾੜੀ ਫੇਰਦੇ ਨਾ ਦਾੜੀ ਫੇਰਦੇ ਨਾ ਬੁਰਸ਼ ਉਹ ਲੱਕੜੀ ਦਾ ਹੁੰਦਾ ਉਹ ਮੈਂ ਉੱਧਰ ਨੂੰ ਚਲੇ ਗਿਆ ਮੈਂ ਚੱਕ ਕੇ ਨਾ ਉਹ ਹੱਥ ਇੱਦਾਂ ਸਾਫ਼ ਕਰਦਾ ਤੇ ਮੈਂ ਕਿਹਾ ਚੱਲ ਆਹ ਵਧੀਆ ਵੀ ਦਾੜੀ ਦੂੜੀ ਠੀਕ ਕਰਿਆ ਕਰਾਂਗੇ ਉਹ ਜਿਹੜੇ ਬੱਚੇ ਸੀ ਨਾ ਮੇਰੇ ਡਾਲ ਕੇ ਦੌੜੇ ਆਏ ਕਹਿੰਦੇ ਇਹਨੂੰ ਰੱਖਦੇ ਰੱਖਦੇ ਇੱਥੇ ਮੈਂ ਗਿਆ ਕੀ ਗੱਲ ਹੋਈ ਵੀ ਬਹੁਤ ਵਧੀਆ ਕਹਿੰਦੇ ਨਹੀਂ ਜੀ ਕੁੱਤਿਆਂ ਦੇ ਫੇਰੀ ਦਾ ਇਸ ਕਰਕੇ ਦੇਖੋ ਉਹਨਾਂ ਨੇ ਕਿੰਨੀ ਆਪਣੇ ਲਈ ਆਪਣੇ ਜੀਵਨ ਨੂੰ ਵਧੀਆ ਜਾਨਵਰਾਂ ਨੂੰ ਵਧੀਆ ਰੱਖਦੇ ਆ ਤੇ ਆਪਾਂ ਆਪਣਾ ਸਰੀਰ ਨੀ ਵਧੀਆ ਕਰ ਸਕਦੇ ਤੇ ਜੇ ਕਿਸੇ ਦੀ ਕੋਈ ਗੜਬੜ ਹੋ ਗਈ ਤੇ ਸਾਡੇ ਡਾਕਟਰ ਸਾਹਿਬ ਅਸੀਂ ਉਹਨੂੰ ਬੇਨਤੀ ਕਰਦੇ ਆ ਵੀ ਤੁਸੀਂ ਇਹਨਾਂ ਦੀ ਖੈਰ ਲਈਓ ਇਹਨਾਂ ਦੀ ਖਬਰ ਲਈਓ ਆ ਕੇ ਕੋਈ ਏਦਾਂ ਦਾ ਹੋਊਗਾ ਤੇ ਅਸੀਂ ਸਾਰਾ ਖਰਚਾ ਕਰਾਂਗੇ ਤੇ ਇਹਨਾਂ ਨੂੰ ਤੰਦਰੁਸਤ ਰੱਖਾਂਗੇ ਹਾਂ ਤੰਦਰੁਸਤ ਹੋਣਗੇ ਤੇ ਤਦ ਹੀ ਸਾਨੂੰ ਵੋਟਾਂ ਪਾਉਣਗੇ ਪੁਰੇ ਸੋ ਨਿਹਾਲ ਜੀ ਬੜੀ ਹਾਸਲ ਚੰਗੀ ਤਰ੍ਹਾਂ ਫੋਟੋ ਆਉਣ ਲੱਗੀ ਆ ਜ਼ਿੰਦਗੀ ਚ ਬੰਦਾ ਦੋ ਵਾਰੀ ਹੱਸਦਾ ਜਿੰਦਗੀ ਚ ਇੱਕ ਅੱਜ ਹੱਸਣਾ ਤੇ ਇੱਕ ਹੱਸਣਾ ਫੇਰ ਜਦੋਂ ਵਿਆਹ ਕਰਾਉਂਦਾ ਬੰਦਾ ਉਦੋਂ ਵੀ ਹੱਸਦਾ ਹਾਂਜੀ ਕਰੋ ਜੀ ਜਰਾ ਬੋਲੇ ਸੋ ਨਿਹਾਲ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਬੋਲੇ ਸੋ ਨਿਰਭੈ ਸੰਤ ਬਾਬਾ ਪ੍ਰੀਤਮ ਦਾਸ ਮਹਾਰਾਜ ਪਰਮ ਸਤਿਕਾਰਯੋਗ ਗੁਰੂ ਸਤਸੰਗ ਜੀ ਆਪ ਜੀ ਦੇਖ ਰਹੇ ਹੋ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਾਸਪਿਟਲ ਪਿੰਡ ਰਾਏਪੁਰ ਸੂਰਪੁਰ ਵਿਖੇ ਜੋ ਸੰਗਤ ਏਡ ਵੱਲੋਂ ਸੰਤ ਮਹਾਂਪੁਰਸ਼ਾਂ ਵੱਲੋਂ ਸੰਤ ਬਾਬਾ ਮਹਿੰਦਰ ਸਿੰਘ ਜੀ ਔਰ ਸਾਰੀ ਹੀ ਸੰਗਤ ਏਡ ਦੀ ਟੀਮ ਵੱਲੋਂ ਜੋ ਉਪਰਾਲਾ ਕੀਤਾ ਗਿਆ ਵਿਦੇਸ਼ਾਂ ਦੇ ਵਿਚ ਦੇਸ਼ ਦੇਸ਼ ਦੀਆਂ ਸੰਗਤਾਂ ਵੱਲੋਂ ਜੋ ਉਨ੍ਹਾਂ ਨੇ ਆਪਣੀ ਕਿਰਤ ਕਮਾਈਆਂ ਵਿਚ ਮਾਇਆ ਸਫਲ ਕੀਤੀ ਆ ਸੋ ਸੰਗਤ ਏਡ ਦਾ ਬਹੁਤ ਬਹੁਤ ਧੰਨਵਾਦ ਅਸੀਂ ਸਾਰੀਆਂ ਸੰਗਤਾਂ ਭਾਰਤ ਦੀਆਂ ਪੰਜਾਬ ਦੀਆਂ ਸਾਰੀਆਂ ਸੰਗਤਾਂ ਉਨ੍ਹਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿਰਤ ਕਮਾਈਆਂ ਵਿਚ ਆਪਣੇ ਇਨ੍ਹਾਂ ਮਰੀਜ਼ਾਂ ਵਾਸਤੇ ਨੇਤਰ ਪ੍ਰਕਾਸ਼ ਕੀਆ ਗੁਰਦੇਵ ਮਾਲਕ ਨੇ ਰੋਸ਼ਨੀ ਬਖਸ਼ ਕੀਤੀ ਆ ਔਰ ਸਾਰੀਆਂ ਸੰਗਤਾਂ ਵੱਲੋਂ ਕੋਟਨ ਕੋਟ ਧੰਨਵਾਦ ਕਰਦੇ ਹੋਏ ਗੁਰੂ ਪਾਤਸ਼ਾਹ ਦੇ ਚਰਨਾਂ ਚ ਅਰਦਾਸ ਕਰਦੇ ਆ ਕਿ ਪਾਤਸ਼ਾਹ ਕਿਰਪਾ ਕਰਨੀਆਂ ਨੇਤਰ ਪ੍ਰਕਾਸ਼ ਕੀਆ ਗੁਰਦੇਵ ਗੁਰੂ ਪਾਤਸ਼ਾਹ ਨੇ ਸਾਨੂੰ ਰੋਸ਼ਨੀ ਬਖਸ਼ ਕੀਤੀ ਆ ਔਰ ਸਾਰੀਆਂ ਸੰਗਤਾਂ ਦੀ ਇਹੋ ਹੀ ਅਰਦਾਸ ਹੈ ਕਿ ਜਿਨ੍ਹਾਂ ਦੀਆਂ ਕਿਰਤ ਕਮਾਈਆਂ ਵਿਚੋਂ ਮਾਇਆ ਸਫਲ ਹੋਈ ਆ ਉਨ੍ਹਾਂ ਦੀਆਂ ਕਾਰੋਬਾਰਾਂ ਵਿਚ ਵਾਧਾ ਬਖਸ਼ ਕਰਨਾ ਔਰ ਤੰਦਰੁਸਤੀਆਂ ਬਖਸ਼ ਕਰਨੀਆਂ ਸਾਡੇ ਵਿਚ ਬਹੁਤ ਹੀ ਸਤਿਕਾਰਯੋਗ ਬੀਬੀ ਜੀ ਕਰਮਜੀਤ ਕੌਰ ਜੀ ਚੌਧਰੀ ਸਾਹਿਬ ਸਾਡੇ ਵਿਚ ਵਿਸ਼ੇਸ਼ ਕਰਕੇ ਆਏ ਆ ਅਸੀਂ ਉਨ੍ਹਾਂ ਦਾ ਵੀ ਧੰਨਵਾਦ ਕਰਦੇ ਆ ਔਰ ਉਨ੍ਹਾਂ ਨੇ ਵੀ ਸੰਗਤ ਏਡ ਦਾ ਸਾਰੇ ਜਿਤਨੇ ਵੀ ਦਾਨੀ ਸੱਜਣ ਉਨ੍ਹਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਅਸੀਂ ਇਨ੍ਹਾਂ ਦਾ ਵੀ ਧੰਨਵਾਦ ਕਰਦੇ ਆ ਔਰ ਬਾਬੇ ਜੋੜੇ ਟੀਵੀ ਸਾਰੀ ਟੀਮ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਆਵਾਜ਼ ਸੰਗਤਾਂ ਤੱਕ ਪਹੁੰਚਾਈ ਬਹੁਤ ਬਹੁਤ ਧੰਨਵਾਦ ਥੈਂਕ ਯੂ ਜੀ ਸਾਰਿਆਂ ਦਾ ਬੋਲੇ ਸੋ ਨਿਹਾਲ ਸਾਰੀਆਂ ਸੰਗਤਾਂ ਨੇ ਚਾਹ ਪਾਣੀ